Thank you, Jesus. Thank you, Jesus. Thank you, Jesus. Hallelujah. Hallelujah. ਸਰਵਸ਼ਕਤੀਮਾਨ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਪ੍ਰਭੂ, ਤੁਹਾਡੀ ਮਹਿਮਾ ਤੇ ਵਡਿਆਈ ਕਰਦੇ ਮੇਰੇ ਪਿਤਾ ਪਰਮੇਸ਼ਵਰ ਜੀ। ਪਿਤਾ ਪਰਮੇਸ਼ਵਰ, ਅਸੀਂ ਬੜੇ ਹੀ ਸ਼ੁਕਰਗੁਜ਼ਾਰ ਅੱਜ ਦੇ ਦਿਨ ਦੇ ਲਈ, ਜਿਹੜਾ ਨਵਾਂ ਦਿਨ ਤੁਸੀਂ ਸਾਡੀ ਜ਼ਿੰਦਗੀ 'ਚ ਬਖਸ਼ਿਆ ਮੇਰੇ ਪ੍ਰਭੂ ਜੀ। ਪ੍ਰਭੂ, ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦੇ ਹਾਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਤੁਹਾਡੀ ਹਜ਼ੂਰੀ ਵਿੱਚ ਆਉਂਦੇ ਹਾਂ। ਵਚਨ ਦੇ ਵਿੱਚ ਲਿਖਿਆ ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ, ਮੇਰੇ ਤੋਂ ਬਿਨਾਂ ਕੋਈ ਵੀ ਪਿਤਾ ਦੇ ਕੋਲ ਨਹੀਂ ਜਾ ਸਕਦਾ। ਐ ਮੇਰੇ ਖੁਦਾਵੰਦ ਖੁਦਾ ਜੀ, ਅੱਜ ਅਸੀਂ ਪ੍ਰਭੂ ਯਿਸੂ ਮਸੀਹ ਜੀ ਦੇ ਸਲੀਬ ਦਿੱਤੇ ਜਾਣ ਦੇ ਵਸੀਲੇ ਦੇ ਨਾਲ ਤੁਹਾਡੀ ਹਜ਼ੂਰੀ ਵਿੱਚ ਆਉਂਦੇ ਹਾਂ। ਸਾਨੂੰ ਸਵੀਕਾਰ ਕਰੋ ਪ੍ਰਭੂ ਜੀ, ਅਸੀਂ ਧੰਨਵਾਦ ਕਰਦੇ ਹਾਂ। ਸੱਚਮੁੱਚ ਪ੍ਰਭੂ ਯਿਸੂ ਮਸੀਹ ਜੀ ਨੇ ਸਾਡੇ ਗਮ ਚੁੱਕ ਲਏ, ਅੱਜ ਪ੍ਰਭੂ ਯਿਸੂ ਮਸੀਹ ਜੀ ਦੇ ਮਾਰ ਖਾਣ ਨਾਲ ਅਸੀਂ ਨਰੋਏ ਕੀਤੇ ਗਏ ਹਾਂ। ਪਿਤਾ ਪਰਮੇਸ਼ਵਰ, ਅਸੀਂ ਧੰਨਵਾਦ ਕਰਦੇ ਹਾਂ, ਤੁਸੀਂ ਸਾਨੂੰ ਇਸ ਯੋਗ ਸਮਝਿਆ ਕਿ ਅੱਜ ਦੇ ਦਿਨ ਦੀ ਸ਼ੁਰੂਆਤ ਤੁਹਾਡੀ ਹਜ਼ੂਰੀ 'ਚੋਂ ਹੋ ਸਕੇ ਮੇਰੇ ਪ੍ਰਭੂ। ਤੁਸੀਂ ਸਾਨੂੰ ਆਪਣੀ ਹਜ਼ੂਰੀ ਵਿੱਚ ਸੱਦਿਆ ਮੇਰੇ ਪਿਤਾ ਪਰਮੇਸ਼ਵਰ, ਜਿੱਦਾਂ ਆਦਮ ਦੀ ਵਾਟਿਕਾ 'ਚ ਆਦਮ ਅਤੇ ਹਵਾ ਦੇ ਨਾਲ ਤੁਸੀਂ ਗੱਲਾਂ ਕਰਦੇ ਸੀ ਮੇਰੇ ਪਿਤਾ ਪਰਮੇਸ਼ਵਰ, ਸਾਨੂੰ ਯਕੀਨ ਆ ਕਿ ਮੇਰੇ ਪ੍ਰਭੂ ਇੱਦਾਂ ਹੀ ਤੁਸੀਂ ਸਾਡੇ ਨਾਲ ਗੱਲਾਂ ਕਰਦੇ ਆ ਮੇਰੇ ਖੁਦਾਵੰਦ ਖੁਦਾ ਜੀ। ਧੰਨਵਾਦ ਮੇਰੇ ਪਿਆਰੇ ਪ੍ਰਭੂ, ਅੱਜ ਦੇ ਨਵੇਂ ਜੀਵਨ ਦੇ ਲਈ ਮੇਰੇ ਪਿਤਾ ਪਰਮੇਸ਼ਵਰ, ਜਿਹੜਾ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਬਖਸ਼ ਦਿੱਤਾ। ਤੁਹਾਨੂੰ ਇਹ ਚੰਗਾ ਲੱਗਾ ਕਿ ਇਸ ਧਰਤੀ ਦੇ ਉੱਤੇ ਹੋਰ ਦਿਨ ਅਸੀਂ ਠਹਿਰ ਸਕੀਏ ਮੇਰੇ ਖੁਦਾਵੰਦ ਖੁਦਾ ਜੀ। ਔਰ ਅਸੀਂ ਦੁਆ ਕਰਦੇ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ, ਪਿਛਲੇ ਸਮਿਆਂ ਦੇ ਵਿੱਚ ਜਿਹੜੇ ਕੰਮ ਤੁਸੀਂ ਸਾਨੂੰ ਦਿੱਤੇ ਸੀ ਸਾਡੇ ਕੋਲੋਂ ਨਹੀਂ ਹੋ ਸਕੇ ਪ੍ਰਭੂ, ਇਹ ਸਮਾਂ ਜਿਹੜਾ ਅੱਜ ਤੁਸੀਂ ਸਾਨੂੰ ਦਿੱਤਾ ਇਹਦੇ ਵਿੱਚ ਅਸੀਂ ਉਹਨਾਂ ਨੂੰ ਪੂਰਾ ਕਰ ਸਕੀਏ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪਿਆਰੇ ਪ੍ਰਭੂ ਜੀ, ਉਹ ਗਲਤੀਆਂ ਜੋ ਪਿਛਲੇ ਦਿਨਾਂ ਵਿੱਚ ਹੋਈਆਂ ਮੇਰੇ ਪਿਤਾ ਪਰਮੇਸ਼ਵਰ, ਅੱਜ ਅਸੀਂ ਉਹਨਾਂ ਨੂੰ ਸੁਧਾਰ ਸਕੀਏ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਖੁਦਾਵੰਦ ਖੁਦਾ ਜੀ, ਉਹ ਰਿਸ਼ਤਾ ਜਿਹੜਾ ਟੁੱਟ ਚੁੱਕਿਆ ਸੀ ਤੁਹਾਡੇ ਨਾਲ ਮੇਰੇ ਖੁਦਾਵੰਦ ਖੁਦਾ, ਅੱਜ ਅਸੀਂ ਉਸ ਰਿਸ਼ਤੇ ਨੂੰ ਫਿਰ ਤੋਂ ਕਾਇਮ ਕਰ ਸਕੀਏ ਮੇਰੇ ਪ੍ਰਭੂ। ਅਸੀਂ ਧੰਨਵਾਦ ਕਰਦੇ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ ਜੀ, ਅਸੀਂ ਦੁਆ ਕਰਦੇ ਹਾਂ ਕਿ ਅੱਜ ਦਾ ਦਿਨ ਸਾਡੇ ਲਈ ਖੁਸ਼ੀਆਂ ਅਤੇ ਖੇੜਿਆਂ ਵਾਲਾ ਦਿਨ ਹੋਵੇ ਮੇਰੇ ਪਿਤਾ ਪਰਮੇਸ਼ਵਰ ਜੀ। ਅੱਜ ਦਾ ਦਿਨ ਸਾਡੇ ਲਈ ਬਰਕਤ ਦਾ ਦਿਨ ਹੋਏ, ਆਸ਼ੀਸ਼ ਦਾ ਦਿਨ ਹੋਏ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ ਜੀ, ਸਾਡੀ ਪ੍ਰਾਰਥਨਾ ਆ ਕਿ ਅੱਜ ਦਾ ਦਿਨ ਮੇਰੇ ਪਿਤਾ ਪਰਮੇਸ਼ਵਰ ਸਾਡੇ ਜੀਵਨ ਦੇ ਵਿੱਚ ਨਵੇਂ ਡੋਰਸ ਨੂੰ ਓਪਨ ਕਰੇ ਮੇਰੇ ਖੁਦਾਵੰਦ ਖੁਦਾ। ਉਹ ਡੋਰਸ ਜਿਹੜੇ ਬਲੈਸਿੰਗਸ ਦੇ ਆ ਮੇਰੇ ਖੁਦਾਵੰਦ ਖੁਦਾ ਜੀ, ਨਵੇਂ ਦਰਵਾਜ਼ੇ ਖੁੱਲ੍ਹਣ ਜਿਹੜੇ ਬਰਕਤ ਦੇ ਆ, ਆਸ਼ੀਸ਼ ਦੇ ਆ ਮੇਰੇ ਪਿਤਾ ਪਰਮੇਸ਼ਵਰ ਜੀ। ਪਿਤਾ ਪਰਮੇਸ਼ਵਰ ਜੀ, ਅਸੀਂ ਪ੍ਰਾਰਥਨਾ ਕਰਦੇ ਹਾਂ ਕਿ ਅੱਜ ਸਾਰੇ ਦਿਨ ਵਿੱਚ ਮੇਰੇ ਪਿਤਾ ਪਰਮੇਸ਼ਵਰ, ਆਪ ਜੀ ਦੀ ਹੀ ਇੱਛਾ ਸਾਡੇ ਜੀਵਨ ਵਿੱਚ ਪੂਰੀ ਹੋਵੇ। ਅੱਜ ਜਿੰਨਾ ਵੀ ਭੈਣ ਭਰਾਵਾਂ ਨੂੰ ਅਸੀਂ ਮਿਲੀਏ ਮੇਰੇ ਪਿਤਾ ਪਰਮੇਸ਼ਵਰ ਜੀ, ਜਿਹੜੇ ਤੁਹਾਡੇ ਦੁਆਰਾ ਠਹਿਰਾਏ ਹੋਏ ਹੋਣ, ਉਹਨਾਂ ਨਾਲ ਸਾਡੀ ਮੁਲਾਕਾਤ ਹੋਏ ਮੇਰੇ ਪ੍ਰਭੂ ਜੀ। ਪ੍ਰਭੂ ਜੀ, ਅੱਜ ਜੋ ਵੀ ਗੱਲਾਂ ਬਾਤਾਂ ਕਰੀਏ ਮੇਰੇ ਪਿਤਾ ਪਰਮੇਸ਼ਵਰ, ਉਹ ਆਤਮਾ ਦੀ ਅਗਵਾਈ ਦੇ ਨਾਲ ਹੋਣ ਮੇਰੇ ਪ੍ਰਭੂ ਜੀ। ਸਾਨੂੰ ਵਿਅਰਥ ਦੀ ਹਰ ਚੀਜ਼ ਤੋਂ ਬਚਾਉਣਾ ਮੇਰੇ ਪਿਤਾ ਪਰਮੇਸ਼ਵਰ ਜੀ, ਵਿਅਰਥ ਦੀਆਂ ਸੋਚਾਂ ਤੋਂ ਬਚਾਇਓ ਮੇਰੇ ਪ੍ਰਭੂ, ਵਿਅਰਥ ਦੇ ਖਿਆਲਾਂ ਤੋਂ ਬਚਾਇਓ ਮੇਰੇ ਖੁਦਾਵੰਦ ਖੁਦਾ ਜੀ। ਹਰ ਉਹ ਚੀਜ਼ ਜਿਹੜੀ ਵਿਅਰਥ ਆ ਔਰ ਸਾਡੇ ਜੀਵਨ ਦੇ ਲਈ ਬੇਤੁਕੇ ਆ, ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਸਾਡੇ ਤੋਂ ਦੂਰ ਕੀਤੀ ਜਾਏ ਖੁਦਾਵੰਦ ਖੁਦਾ ਜੀ। ਤੁਸੀਂ ਸਾਨੂੰ ਉਹ ਚੀਜ਼ਾਂ ਦੇ ਵਿੱਚ ਇੰਟਰਸਟ ਪਾਓ ਜਿਹੜੀਆਂ ਤੁਹਾਡੇ ਵੱਲੋਂ ਠਹਿਰਾਈਆਂ ਹੋਈਆਂ ਆ ਪਿਤਾ ਪਰਮੇਸ਼ਵਰ। ਸਾਡੀ ਦਿਲਚਸਪੀ ਤੁਹਾਡੇ ਵਚਨ ਦੇ ਵਿੱਚ ਆਏ ਮੇਰੇ ਪਿਤਾ ਪਰਮੇਸ਼ਵਰ ਜੀ, ਤੁਹਾਡੀ ਆਰਾਧਨਾ ਕਰਨ ਦੇ ਵਿੱਚ ਹੋਏ, ਪ੍ਰਾਰਥਨਾ ਕਰਨ ਦੇ ਵਿੱਚ ਹੋਏ ਮੇਰੇ ਪ੍ਰਭੂ ਜੀ। ਔਰ ਸਾਡੇ ਅੰਦਰ ਪ੍ਰਾਰਥਨਾ ਕਰਨ ਦੀ, ਆਰਾਧਨਾ ਕਰਨ ਦੀ ਭੁੱਖ ਪਿਆਸ ਦਿਨੋਂ ਦਿਨ ਵੱਧਦੀ ਜਾਵੇ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪ੍ਰਭੂ ਜੀ, ਸਾਡਾ ਜੀਵਨ ਇੱਕ ਚੱਲਦਾ ਫਿਰਦਾ ਨਮੂਨਾ ਬਣੇ ਮੇਰੇ ਪਿਤਾ ਪਰਮੇਸ਼ਵਰ, ਜਿਹਦੇ ਤੋਂ ਦੂਜੇ ਦੇਖ ਕੇ ਸਿੱਖ ਸਕਣ ਮੇਰੇ ਖੁਦਾਵੰਦ ਖੁਦਾ ਜੀ। ਮੇਰੇ ਪਿਆਰੇ ਪ੍ਰਭੂ, ਅਸੀਂ ਧੰਨਵਾਦ ਕਰਦੇ ਹਾਂ। ਹਰ ਰੋਜ਼ ਤੁਸੀਂ ਸਾਡੇ ਸੈਂਕੜੇ ਗਲਤੀਆਂ ਨੂੰ ਮਾਫ਼ ਕਰਦੇ ਮੇਰੇ ਪ੍ਰਭੂ ਜੀ, ਬਹੁਤ ਸਾਰੇ ਗੁਨਾਹਾਂ ਨੂੰ ਤੁਸੀਂ ਹਰ ਰੋਜ਼ ਮਿਟਾ ਦਿੰਦੇ ਮੇਰੇ ਪਿਤਾ ਪਰਮੇਸ਼ਵਰ। ਅਸੀਂ ਧੰਨਵਾਦ ਕਰਦੇ ਹਾਂ ਖੁਦਾਵੰਦ ਖੁਦਾ ਕਿ ਤੁਸੀਂ ਸਾਡੇ ਗਲਤੀਆਂ ਦੇ, ਗੁਨਾਹਾਂ ਦੇ ਖਾਤਰ ਮੇਰੇ ਪਿਤਾ ਪਰਮੇਸ਼ਵਰ, ਇਕਲੌਤੇ ਪੁੱਤਰ ਨੂੰ ਆਪਣੇ ਨੂੰ ਸਾਡੇ ਲਈ ਸਲੀਬ ਦੇ ਉੱਤੇ ਦੇ ਦਿੱਤਾ। ਔਰ ਪ੍ਰਭੂ ਯਿਸੂ ਮਸੀਹ ਜੀ ਦੇ ਸਲੀਬ ਦਿੱਤੇ ਜਾਣ ਦੇ ਨਾਲ, ਉਹਨਾਂ ਦੇ ਲਹੂ ਦੇ ਵਹਾਏ ਜਾਣ ਦੇ ਵਸੀਲੇ ਦੇ ਨਾਲ ਸਾਡੇ ਪਾਪ ਮਿਟ ਗਏ ਅਤੇ ਸਾਡੇ ਲਈ ਮੁਕਤੀ ਦਾ ਰਾਹ ਖੁੱਲ੍ਹ ਗਿਆ। ਪਿਤਾ ਪਰਮੇਸ਼ਵਰ, ਅਸੀਂ ਬੜੇ ਹੀ ਸ਼ੁਕਰਗੁਜ਼ਾਰ ਪਿਆਰੇ ਪ੍ਰਭੂ ਜੀ, ਅਸੀਂ ਧੰਨਵਾਦ ਕਰਦੇ। ਤੁਸੀਂ ਸਾਡੇ ਗੁਨਾਹਾਂ ਦੇ ਅਨੁਸਾਰ ਸਾਡੇ ਨਾਲ ਬਦਲਾ ਨਹੀਂ ਲੈਂਦੇ ਮੇਰੇ ਖੁਦਾਵੰਦ ਖੁਦਾ, ਤੁਸੀਂ ਸਾਡੇ ਗੁਨਾਹਾਂ ਦੇ ਅਨੁਸਾਰ ਸਾਡਾ ਵੱਟਾ ਨਹੀਂ ਲਿਆ ਪ੍ਰਭੂ। ਜੇ ਤੁਸੀਂ ਸਾਡੇ ਗੁਨਾਹਾਂ ਦੀ ਗਿਣਤੀ ਕਰਦੇ ਮੇਰੇ ਖੁਦਾਵੰਦ ਖੁਦਾ, ਕਦੀ ਵੀ ਅਸੀਂ ਤੁਹਾਡੀ ਹਜ਼ੂਰੀ ਵਿੱਚ ਖੜੇ ਨਾ ਹੋ ਸਕਦੇ ਮੇਰੇ ਪ੍ਰਭੂ ਜੀ। ਪਰ ਇਹ ਤੁਹਾਡਾ ਫਜ਼ਲ ਆ ਮੇਰੇ ਪਿਤਾ ਪਰਮੇਸ਼ਵਰ, ਕਿ ਤੁਸੀਂ ਆਪਣੀ ਰਹਿਮਤ ਦੇ ਨਾਲ ਸਾਨੂੰ ਇਹ ਸਮਾਂ ਦਿੱਤਾ ਮੇਰੇ ਪ੍ਰਭੂ ਜੀ, ਕਿ ਅਸੀਂ ਤੁਹਾਡੀ ਹਜ਼ੂਰੀ ਦੇ ਵਿੱਚ ਖੜੇ ਹੋ ਸਕੀਏ। ਐ ਮੇਰੇ ਖੁਦਾਵੰਦ ਖੁਦਾ, ਬੜੇ ਹੀ ਸ਼ੁਕਰਗੁਜ਼ਾਰ ਆ ਮੇਰੇ ਪ੍ਰਭੂ ਕਿ ਤੁਸੀਂ ਆਪਣਾ ਆਤਮਾ ਸਾਡੇ ਉੱਤੇ ਵਹਾਇਆ ਆ ਮੇਰੇ ਪ੍ਰਭੂ ਜੀ। ਔਰ ਸੱਚਮੁੱਚ ਪਵਿੱਤਰ ਆਤਮਾ ਹਰ ਰੋਜ਼ ਸਾਨੂੰ ਤਾਜ਼ਾ ਮੱਸਾ ਦਿੰਦਾ ਆ, ਹਰ ਰੋਜ਼ ਪਵਿੱਤਰ ਆਤਮਾ ਸਭਨਾਂ ਗੱਲਾਂ ਦੇ ਵਿਖੇ ਸਾਡੀ ਅਗਵਾਈ ਕਰਦਾ, ਸਾਨੂੰ ਉੱਠਣਾ ਬੈਠਣਾ ਸਿਖਾਉਂਦਾ, ਸਾਨੂੰ ਬੋਲਣਾ ਚੱਲਣਾ ਸਿਖਾਉਂਦਾ, ਔਰ ਸੱਚਮੁੱਚ ਮੇਰੇ ਪ੍ਰਭੂ ਜੀ ਸਾਨੂੰ ਤੁਹਾਡੀ ਅਧੀਨਗੀ ਦੇ ਵਿੱਚ ਰਹਿਣਾ ਸਿਖਾਉਂਦਾ ਆ ਪ੍ਰਭੂ। ਅਸੀਂ ਧੰਨਵਾਦ ਕਰਦੇ ਔਰ ਯਕੀਨ ਕਰਦੇ ਹਾਂ ਕਿ ਪਵਿੱਤਰ ਆਤਮਾ ਸਾਡੇ ਅੰਦਰ ਪੂਰੇ ਸਮਰਥ ਦੇ ਨਾਲ ਕੰਮ ਕਰਦਾ ਆ।
और असीं इह वी यकीन करदे कि उही पवित्र आत्मा आ जिस पवित्र आत्मा दे सामर्थ दे नाल प्रभु यीशु मसीह जी मुरदियां चों जी उठे। इह उही पवित्र आत्मा आ जिस पवित्र आत्मा दे सामर्थ दे नाल प्रभु यीशु मसीह जी ने कोड़ियां नूं छुया और कोड़ी शुद्ध हो गए। सानू यकीन है कि उही पवित्र आत्मा आ जिस पवित्र आत्मा दे सामर्थ दे नाल प्रभु यीशु मसीह जी ने अन्नियां दीआं अखियां नूं खोल दिता, कुब्बियां नूं सिद्धे कर दिता। इह उही पवित्र आत्मा आ जिहदे सामर्थ दा छू जाण दे नाल लहू पैण की बीमारी रुक गई। ऐ मेरे खुदावंद खुदा जी, मैनूं पूरा यकीन आ इह उही पवित्र आत्मा आ जिहड़ा सैनावां दे यहोवा परमेश्वर दा आत्मा आ। अरे उही आत्मा आ जिहदे विखे दे विच सैनावां दे यहोवा परमेश्वर जी ने कहा अंतले दिनां दे विच मैं अपने आत्मा जो तुहाडे उत्ते वहा देवांगा। ऐ मेरे खुदावंद खुदा, हुण जदों तुसीं अपना ही आत्मा साडे अंदर पा दिता तां मेरे प्रभु असीं बड़े ही शुक्रगुजार हां। सानूं यकीन आ कि हुण उह आत्मा साडे अंदर इदां ही काम करदा जिद्दां प्रभु यीशु मसीह जी दे अंदर काम करदा सी, ओदां ही साडे अंदर काम करदा आ जिद्दां पूरे सामर्थ दे नाल उहने रोगियां नूं चंगे कीता। हुण साडे द्वारा भी रोगी चंगे हुंदे आ प्रभु, असीं तुहाडा धन्नवाद करदे हां खुदावंद खुदा। सगों उह सारे काम जिन्हां दे विखे संत पौलुस जी कहिंदे मैं सब कुछ कर सकदा उहदे वसीले जिहड़ा मैनूं ताकत ते जोर बख्शदा आ। ऐ मेरे खुदावंद खुदा, अज असीं वी इह ईमान रखदे हां कि असीं सब कुछ कर सकते हाँ पवित्र आत्मा दे वसीले दे नाल, क्योंकि वह सानू ताकत ते जोर बख्शदा है। उही पवित्र आत्मा जिहदे वसीले दे नाल प्रभु यीशु मसीह जी ने सब कुछ किया। हुण जिद्दां प्रभु यीशु मसीह जी ने कहा तुसीं मेरे वर्गे सगों मेरे नालों भी वड्डे काम करोगे। ऐ मेरे खुदावंद खुदा, जरूर उन्होंने इसे लिए कहा क्योंकि वह जानते सी कि पवित्र आत्मा इन्हां दे लई ठहराया गया है। हुण उसे पवित्र आत्मा दे वसीले दे नाल असीं उह सब काम करदे जिहड़े काम करन दे लई परमेश्वर ने सानू चुणिया आ, जिहड़े काम करन दे लई परमेश्वर ने सानू ठहराया आ। उह महान आ जिहड़ा मेरे अंदर वसदा, उहदे नालों जिहड़ा संसार विच वसदा आ। खुदावंद खुदा, इदां वचन दे विच लिखिया आ ते असीं वी इही ईमान रखदे कि जिहड़ा साडे अंदर वसदा उह महान आ, क्योंकि उह परमेश्वर दा आत्मा आ, उह यीशु नाम आ, उह यहोवा परमेश्वर दे लई प्रेम आ जिहड़ा साडे अंदर वसदा आ। ਤੇ ਉਹ ਸੱਚਮੁੱਚ ਮਹਾਨ ਆ ਹਨੇਰੇ ਦੀ ਹਰ ਸ਼ਕਤੀ ਦੇ ਨਾਲੋਂ ਜਿਹੜੀ ਸੰਸਾਰ ਨੂੰ ਗੁੰਮਰਾਹ ਕਰਦੀ ਆ, ਕਿਉਂਕਿ ਹਨੇਰੇ ਦੀ ਸ਼ਕਤੀ ਦਾ ਸੁਭਾਅ ਗੁੰਮਰਾਹ ਕਰਨਾ ਆ, ਪਰ ਪਰਮੇਸ਼ਵਰ ਦਾ ਸਾਮਰਥ ਸਾਰੇ ਬੰਧਨਾਂ ਨੂੰ ਤੋੜਦਾ ਤੇ ਨਜ਼ਾਤ ਬਖਸ਼ਦਾ ਹੈ। ਮੇਰੇ ਖੁਦਾਵੰਦ ਖੁਦਾ ਜੀ, ਅਸੀਂ ਬੜੇ ਹੀ ਸ਼ੁਕਰਗੁਜ਼ਾਰ ਹਾਂ ਤੁਸੀਂ ਸਾਡੇ ਦੁਆਲਿਓ ਸਾਡੇ ਪਰਿਵਾਰ ਦੇ ਦੁਆਲਿਓ ਹਰ ਤਰ੍ਹਾਂ ਦੇ ਬੰਧਨਾਂ ਨੂੰ ਤੋੜਿਆ ਆ। ਮੇਰੇ ਪ੍ਰਭੂ, ਤੁਸੀਂ ਹਰ ਹਨੇਰੇ ਦੀ ਰੱਸੀ ਨੂੰ ਜਲਾ ਦਿੱਤਾ, ਸੰਗਲ ਨੂੰ ਭੰਨ ਦਿੱਤਾ। ਮੇਰੇ ਪਿਤਾ ਪਰਮੇਸ਼ਵਰ ਜੀ, ਅਸੀਂ ਧੰਨਵਾਦ ਕਰਦੇ ਹਾਂ ਮੇਰੇ ਖੁਦਾਵੰਦ ਖੁਦਾ ਜੀ ਕਿ ਤੁਹਾਡੀ ਵੱਡੀ ਕਿਰਪਾ ਸਾਡੇ ਉੱਤੇ ਤੇ ਸਾਡੇ ਪਰਿਵਾਰਾਂ ਦੇ ਉੱਤੇ ਆ। ਮੇਰੇ ਪਿਤਾ ਪਰਮੇਸ਼ਵਰ ਜੀ, ਅਸੀਂ ਬੜੇ ਹੀ ਸ਼ੁਕਰਗੁਜ਼ਾਰ ਹਾਂ ਮੇਰੇ ਪਿਤਾ ਪਰਮੇਸ਼ਵਰ, ਤੁਸੀਂ ਵੈਰੀ ਦੀਆਂ ਸਾਰੀਆਂ ਚਾਲਾਂ ਤੋਂ ਸਾਨੂੰ ਨਜ਼ਾਤ ਬਖਸ਼ੀ ਆ ਮੇਰੇ ਖੁਦਾਵੰਦ ਖੁਦਾ ਜੀ। ਔਰ ਸੱਚਮੁੱਚ ਮੇਰੇ ਪਿਤਾ ਪਰਮੇਸ਼ਵਰ, ਤੁਸੀਂ ਜਾਦੂ ਟੋਣੇ ਦੀਆਂ ਸਾਰੀਆਂ ਸ਼ਕਤੀਆਂ ਜਿਹੜੀਆਂ ਸਾਡੇ ਜੀਵਨ 'ਚ ਕੰਮ ਕਰ ਰਹੀਆਂ ਸੀ ਤੁਸੀਂ ਉਹਨਾਂ ਨੂੰ ਨਕੰਮਿਆਂ ਕਰ ਦਿੱਤਾ, ਅਸੀਂ ਧੰਨਵਾਦ ਕਰਦੇ ਹਾਂ ਖੁਦਾਵੰਦ ਖੁਦਾ ਜੀ। ਅਸੀਂ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਹਰ ਸਰਾਪ ਤੋਂ ਸਾਨੂੰ ਆਜ਼ਾਦ ਕੀਤਾ, ਉਹ ਸਰਾਪ ਜਿਹੜੇ ਸਾਡੀ ਮਾਤਾ ਵਾਲੀ ਸਾਈਡ ਤੋਂ ਆਏ ਸੀ, ਜਿਹੜੇ ਸਾਡੇ ਪਿਤਾ ਵਾਲੀ ਸਾਈਡ ਤੋਂ ਆਏ ਸੀ, ਹਰ ਤਰ੍ਹਾਂ ਦੇ ਉਹ ਸਰਾਪ ਜਿਹੜੇ ਕਿਸੇ ਵੀ ਤਰੀਕੇ ਦੇ ਨਾਲ ਸਾਡੇ ਆਏ ਸਾਡੇ ਉੱਤੇ ਕੰਮ ਕਰਦੇ ਸੀਗੇ, ਜਿਹੜੇ ਜੱਦੀ ਪੁਸ਼ਤੀ ਜਨਰੇਸ਼ਨਲ ਕਰਸ ਤੁਰੇ ਆਉਂਦੇ ਸੀ, ਪ੍ਰਭੂ ਤੁਸੀਂ ਉਹਨਾਂ ਸਾਰੇ ਕਰਸਿਸ ਤੋਂ ਸਰਾਪਾਂ ਤੋਂ ਸਾਨੂੰ ਨਜ਼ਾਤ ਬਖਸ਼ੀ, ਆਜ਼ਾਦ ਕੀਤਾ, ਉਹਨਾਂ ਸਰਾਪਾਂ ਨੂੰ ਤੋੜ ਦਿੱਤਾ। ਐ ਮੇਰੇ ਖੁਦਾ ਜੀ, ਅਸੀਂ ਬੜੇ ਹੀ ਸ਼ੁਕਰਗੁਜ਼ਾਰ ਹਾਂ, ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦੇ ਹਾਂ। ਹੁਣ ਅਸੀਂ ਪ੍ਰਭੂ ਯੀਸ਼ੂ ਮਸੀਹ ਜੀ ਦੇ ਨਾਮ ਦੇ ਵਿੱਚ ਨਵੇਂ ਇਨਸਾਨ ਬਣ ਚੁੱਕੇ ਹਾਂ। ਜਦੋਂ ਦਾ ਅਸੀਂ ਪਿਤਾ ਪੁੱਤਰ ਪਵਿੱਤਰ ਆਤਮਾ ਦੇ ਨਾਮ ਦਾ ਬਪਤਿਸਮਾ ਲਿਆ ਆ, ਸੱਚਮੁੱਚ ਸਾਡੇ ਅੰਦਰੋਂ ਪੁਰਾਣਾ ਇਨਸਾਨ ਮਰ ਚੁੱਕਿਆ ਆ, ਜਿਹਦਾ ਨਾਤਾ ਇਸ ਸੰਸਾਰ ਦੇ ਨਾਲ ਸੀ, ਜਿਹਦਾ ਰਿਸ਼ਤਾ ਕਰਸਾਂ ਦੇ ਵਿੱਚ ਸੀ, ਸਰਾਪਾਂ ਦੇ ਵਿੱਚ ਸੀ, ਜਿਹੜਾ ਪਾਪ ਦਾ ਗੁਲਾਮ ਸੀ। ਪ੍ਰਭੂ ਅਸੀਂ ਧੰਨਵਾਦ ਕਰਦੇ, ਉਸ ਬਪਤਿਸਮਾ ਲੈਣ ਦੇ ਵਸੀਲੇ ਦੇ ਨਾਲ ਤੁਸੀਂ ਸਾਨੂੰ ਇੱਕ ਨਵਾਂ ਇਨਸਾਨ ਬਣਾ ਦਿੱਤਾ। ਹੁਣ ਪੁਰਾਣੀਆਂ ਗੱਲਾਂ ਬੀਤ ਗਈਆਂ ਤੇ ਸਭ ਕੁਛ ਨਵਾਂ ਹੋ ਗਿਆ ਸਾਡੇ ਜੀਵਨ ਦੇ ਵਿੱਚ। ਪੁਰਾਣੇ ਖਮੀਰ ਨੂੰ ਮੇਰੇ ਪਿਤਾ ਪਰਮੇਸ਼ਵਰ ਤੁਸੀਂ ਆਪਣੇ ਅਨੁਗ੍ਰਹਿ ਦੇ ਨਾਲ ਕੱਢ ਸੁੱਟਿਆ ਸੀ, ਤੁਹਾਡਾ ਧੰਨਵਾਦ ਕਰਦੇ ਹਾਂ। ਹੁਣ ਸਾਡੇ ਵਿੱਚ ਮੈਂ ਮਰ ਗਿਆ ਤੇ ਮਸੀਹ ਜਿੰਦਾ ਹੋ ਗਿਆ। ਪ੍ਰਭੂ ਅਸੀਂ ਸ਼ੁਕਰਗੁਜ਼ਾਰ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ ਕਿ ਤੁਸੀਂ ਸਾਨੂੰ ਨਵੀਂ ਇਨਸਾਨੀਅਤ ਬਖਸ਼ੀ ਆ, ਤੇ ਅਸੀਂ ਦੁਆ ਕਰਦੇ ਮੇਰੇ ਪ੍ਰਭੂ ਹੁਣ ਸਾਡੇ ਵਿੱਚੋਂ ਨਵੀਂ ਇਨਸਾਨੀਅਤ ਝਲਕੇ ਮੇਰੇ ਪਿਤਾ ਪਰਮੇਸ਼ਵਰ ਜੀ, ਉਹ ਨਵੀਂ ਇਨਸਾਨੀਅਤ ਨਜ਼ਰ ਆਏ ਮੇਰੇ ਪ੍ਰਭੂ, ਉਹ ਨਵੀਂ ਇਨਸਾਨੀਅਤ ਕੰਮ ਕਰੇ ਮੇਰੇ ਪਿਤਾ ਪਰਮੇਸ਼ਵਰ ਜੀ। ਹੁਣ ਮੁੜ ਕੇ ਅਸੀਂ ਪਾਪ ਦੇ ਜੂਏ ਵਿੱਚ ਨਾ ਜੱਪੀਏ ਮੇਰੇ ਪਿਤਾ ਪਰਮੇਸ਼ਵਰ, ਉਹ ਜੂਆ ਸਾਡੀਆਂ ਧੌਣਾਂ ਤੋਂ ਜਿਹੜਾ ਤੁਸੀਂ ਲਾ ਕੇ ਭੰਨ ਸੁੱਟਿਆ ਖੁਦਾਵੰਦ ਖੁਦਾ ਜੀ, ਉਹ ਕਦੀ ਵੀ ਦੁਬਾਰਾ ਸਾਡੀਆਂ ਧੌਣਾਂ ਦੇ ਉੱਤੇ ਨਾ ਆਵੇ। ਪਰ ਅਸੀਂ ਪ੍ਰਭੂ ਯੀਸ਼ੂ ਮਸੀਹ ਜੀ ਦੇ ਜੂਲੇ ਨੂੰ ਜਿਹੜਾ ਨਰਮ ਤੇ ਹਲਕਾ ਹੈ ਅਸੀਂ ਉਹਨੂੰ ਆਪਣੇ ਉੱਤੇ ਰੱਖਦੇ ਹਾਂ ਔਰ ਆਪਣੀ ਸਲੀਬ ਨੂੰ ਚੁੱਕ ਕੇ ਤੁਰਦੇ ਹਾਂ। ਐ ਮੇਰੇ ਖੁਦਾਵੰਦ ਖੁਦਾ,
ਸਾਨੂੰ ਸਾਡੀਆਂ ਖਵਾਇਸ਼ਾਂ ਦਾ ਇਨਕਾਰ ਕਰਨਾ ਸਿਖਾਓ ਮੇਰੇ ਪਿਤਾ ਪਰਮੇਸ਼ਵਰ। ਸਾਨੂੰ ਸਾਡੇ ਮਨ ਦੀ ਗੁਲਾਮੀ ਤੋਂ ਆਜ਼ਾਦ ਕਰੋ ਮੇਰੇ ਪ੍ਰਭੂ ਜੀ। ਅਸੀਂ ਮਨ ਦੇ ਗੁਲਾਮ ਨਾ ਹੋਈਏ ਮੇਰੇ ਪ੍ਰਭੂ, ਅਸੀਂ ਆਪਣੇ ਜੀਵਨ ਦੀਆਂ ਖਵਾਇਸ਼ਾਂ ਦੇ ਗੁਲਾਮ ਨਾ ਹੋਈਏ ਮੇਰੇ ਖੁਦਾਵੰਦ ਖੁਦਾ ਜੀ, ਪਰ ਤੁਹਾਡਾ ਭੈ ਸਾਡੇ ਦਿਲਾਂ ਦੀ ਰਾਖੀ ਕਰੇ ਮੇਰੇ ਪਿਤਾ ਪਰਮੇਸ਼ਵਰ ਜੀ। ਤੁਹਾਡਾ ਵਚਨ ਮੇਰੇ ਪ੍ਰਭੂ ਸਾਡੇ ਰਾਹਾਂ ਦੇ ਵਿੱਚ ਸਾਨੂੰ ਚਾਨਣ ਬਖਸ਼ੇ, ਸਾਡੇ ਪੈਰਾਂ ਦੇ ਲਈ ਜੋਤੀ ਆ ਮੇਰੇ ਖੁਦਾਵੰਦ ਖੁਦਾ ਜੀ। ਹੁਣ ਅਸੀਂ ਤੁਹਾਡੇ ਵਚਨ ਦੇ ਅਨੁਸਾਰ ਜੀਵਨ ਜੀਣਾ ਸ਼ੁਰੂ ਕਰੀਏ ਮੇਰੇ ਪਿਤਾ ਪਰਮੇਸ਼ਵਰ। ਇਹ ਮੇਰੇ ਖੁਦਾਵੰਦ ਖੁਦਾ ਜੀ ਹੋਣ ਦਿਓ ਮੇਰੇ ਪ੍ਰਭੂ। ਜਿੱਦਾਂ ਜਿੱਦਾਂ ਇਹ ਸਾਲ ਬੀਤਦਾ ਜਾ ਰਿਹਾ, ਖਤਮ ਹੋ ਰਿਹਾ ਮੇਰੇ ਪ੍ਰਭੂ ਜੀ, ਸਾਡੇ ਅੰਦਰੋਂ ਪੁਰਾਣੀਆਂ ਚੀਜ਼ਾਂ ਹਮੇਸ਼ਾ ਦੇ ਲਈ ਖਤਮ ਹੁੰਦੀਆਂ ਜਾਣ ਮੇਰੇ ਪਿਤਾ ਪਰਮੇਸ਼ਵਰ ਜੀ। ਔਰ ਜਿਵੇਂ ਜਿਵੇਂ ਅਸੀਂ ਨਵੇਂ ਸਾਲ ਨੂੰ ਵੱਧ ਰਹੇ ਹਾਂ ਮੇਰੇ ਖੁਦਾਵੰਦ ਖੁਦਾ, ਮੈਂ ਯਕੀਨ ਕਰਦੀ ਹਾਂ ਅਸੀਂ ਨਵੀਆਂ ਅਚੀਵਮੈਂਟਸ ਨੂੰ ਲੈ ਰਹੇ ਹਾਂ ਮੇਰੇ ਖੁਦਾਵੰਦ ਖੁਦਾ ਜੀ। ਅਸੀਂ ਨਵੀਆਂ ਚੀਜ਼ਾਂ ਨੂੰ ਪ੍ਰਾਪਤ ਕਰ ਰਹੇ ਹਾਂ ਮੇਰੇ ਪ੍ਰਭੂ। ਮੈਨੂੰ ਇਮਾਨ ਆ ਕਿ ਇਸ ਨਵੇਂ ਸਾਲ ਦੇ ਵਿੱਚ ਮੇਰੇ ਖੁਦਾਵੰਦ ਖੁਦਾ ਤੁਸੀਂ ਸਾਨੂੰ ਬਹੁਤ ਸਾਰੀਆਂ ਨਵੀਆਂ ਤਰੱਕੀਆਂ ਦੇਣ ਜਾ ਰਹੇ ਹਾਂ ਮੇਰੇ ਪ੍ਰਭੂ। ਤੁਸੀਂ ਬਹੁਤ ਸਾਨੂੰ ਅੱਗੇ ਵਧਾਉਣ ਜਾ ਰਹੇ ਹਾਂ ਮੇਰੇ ਪਿਤਾ ਪਰਮੇਸ਼ਵਰ। ਮੈਨੂੰ ਪੂਰਾ ਇਮਾਨ ਆ ਕਿ ਨਵੇਂ ਸਾਲ ਦੇ ਵਿੱਚ ਨਵੇਂ ਰਸਤੇ ਸਾਡੇ ਲਈ ਤੁਸੀਂ ਖੋਲ੍ਹੇ ਆ ਮੇਰੇ ਪ੍ਰਭੂ, ਨਵੀਆਂ ਮੰਜ਼ਿਲਾਂ ਤੁਸੀਂ ਠਹਿਰਾਈਆਂ ਮੇਰੇ ਪਿਤਾ ਪਰਮੇਸ਼ਵਰ। ਪ੍ਰਭੂ ਜੀ ਅਸੀਂ ਧੰਨਵਾਦ ਕਰਦੇ ਹਾਂ ਕਿ ਨਵੇਂ ਸਾਲ ਦੇ ਵਿੱਚ ਮੇਰੇ ਪ੍ਰਭੂ ਜੀ ਤੁਸੀਂ ਸਾਨੂੰ ਨਵੀਆਂ ਸੋਚਾਂ ਦਿੱਤੀਆਂ ਮੇਰੇ ਪ੍ਰਭੂ, ਤਾਜ਼ਾ ਮਸਾ ਦਿੱਤਾ ਮੇਰੇ ਖੁਦਾਵੰਦ ਖੁਦਾ ਜੀ, ਔਰ ਪੁਰਾਣਾ ਖਮੀਰ ਹਮੇਸ਼ਾ ਦੇ ਲਈ ਸਾਡੇ ਅੰਦਰੋਂ ਖਤਮ ਹੋ ਗਿਆ ਐ ਮੇਰੇ ਖੁਦਾਵੰਦ ਖੁਦਾ। ਅਸੀਂ ਪ੍ਰਾਰਥਨਾ ਕਰਦੇ ਹਾਂ ਜੋ ਗਲਤੀਆਂ ਗੁਨਾਹ ਮੇਰੇ ਪਿਤਾ ਪਰਮੇਸ਼ਵਰ ਸਾਡੇ ਕੋਲ ਪੁਰਾਣੇ ਸਾਲ ਦੇ ਵਿੱਚ ਹੋਏ ਆ ਮੇਰੇ ਪ੍ਰਭੂ ਜੀ, ਅਸੀਂ ਇਹਨਾਂ ਨੂੰ ਲੈ ਕੇ ਨਵੇਂ ਸਾਲ 'ਚ ਐਂਟਰ ਨਾ ਕਰੀਏ ਮੇਰੇ ਪ੍ਰਭੂ ਜੀ। ਉਹ ਆਦਤਾਂ ਮੇਰੇ ਪ੍ਰਭੂ ਜਿਹੜੀਆਂ ਇਸ ਸਾਲ ਦੇ ਵਿੱਚ ਸਾਡੇ ਜੀਵਨ ਦੇ ਵਿੱਚ ਸੀ ਪਿਤਾ ਪਰਮੇਸ਼ਵਰ ਪਰ ਤੁਹਾਨੂੰ ਪਸੰਦ ਨਹੀਂ ਸੀ, ਉਹ ਆਦਤਾਂ ਸਾਡੇ ਨਾਲ ਨਵੇਂ ਸਾਲ ਵਿੱਚ ਐਂਟਰ ਨਾ ਕਰ ਸਕਣ ਮੇਰੇ ਖੁਦਾਵੰਦ ਖੁਦਾ ਜੀ। ਉਹ ਪੁਰਾਣਾ ਸੁਭਾਅ ਪੁਰਾਣੇ ਸਾਲ ਦੇ ਨਾਲ ਹੀ ਖਤਮ ਹੋ ਜਾਏ ਮੇਰੇ ਪ੍ਰਭੂ ਜੀ, ਜਿਹੜਾ ਤੁਹਾਨੂੰ ਪਸੰਦ ਨਹੀਂ, ਉਹ ਪੁਰਾਣੀਆਂ ਆਦਤਾਂ ਇਸੇ ਸਾਲ ਦੇ ਨਾਲ ਖਤਮ ਹੋ ਜਾਣ ਪ੍ਰਭੂ, ਜਿਹੜੀਆਂ ਤੁਹਾਨੂੰ ਪਸੰਦ ਨਹੀਂ ਮੇਰੇ ਪ੍ਰਭੂ ਜੀ। ਨਵੇਂ ਸਾਲ ਦੇ ਵਿੱਚ ਮੇਰੇ ਪ੍ਰਭੂ ਸਾਨੂੰ ਰੂਹ ਦੇ ਨਵੇਂ ਫਲ ਦੇ ਨਾਲ ਭਰ ਦਿਓ ਮੇਰੇ ਪਿਤਾ ਪਰਮੇਸ਼ਵਰ ਜੀ, ਰੂਹ ਦੇ ਨਵੇਂ ਵਰਦਾਨਾਂ ਦੇ ਨਾਲ ਭਰੋ ਮੇਰੇ ਪਿਤਾ ਪਰਮੇਸ਼ਵਰ। ਸਾਡੇ ਅੰਦਰ ਨਿਊ ਕੁਆਲਿਟੀਜ਼ ਨੂੰ ਪਾ ਦਿਓ ਮੇਰੇ ਪਿਤਾ ਪਰਮੇਸ਼ਵਰ, ਨਿਊ ਅਬਿਲਿਟੀਜ਼ ਨੂੰ ਪਾ ਦਿਓ, ਨਵੇਂ ਕੰਮ ਕਰਨ ਦੇ ਸਮਰਥ ਮੇਰੇ ਪਿਤਾ ਪਰਮੇਸ਼ਵਰ ਸਾਡੇ ਅੰਦਰ ਪਾ ਦਿਓ ਮੇਰੇ ਖੁਦਾਵੰਦ ਖੁਦਾ ਜੀ, ਨਵੇਂ ਗੁਣ ਸਾਡੇ ਅੰਦਰ ਭਰ ਦਿਓ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪ੍ਰਭੂ ਇਸ ਮਿੱਟੀ ਦੇ ਭਾਂਡੇ ਨੂੰ ਆਪਣੇ ਕੀਮਤੀ ਖਜ਼ਾਨਿਆਂ ਦੇ ਨਾਲ ਭਰ ਦਿਓ ਮੇਰੇ ਪਿਤਾ ਪਰਮੇਸ਼ਵਰ, ਔਰ ਉਹਨਾਂ ਖਜ਼ਾਨਿਆਂ ਨੂੰ ਕੋਈ ਸ਼ੈਤਾਨ ਲੁੱਟ ਨਾ ਸਕੇ ਮੇਰੇ ਪਿਤਾ ਪਰਮੇਸ਼ਵਰ, ਕੋਈ ਵੈਰੀ ਦੀ ਸ਼ਕਤੀ ਛੂਹ ਨਾ ਸਕੇ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਖੁਦਾਵੰਦ ਖੁਦਾ ਸਾਨੂੰ ਇੱਦਾਂ ਦੇ ਇਨਸਾਨ ਬਣਾ ਦਿਓ ਮੇਰੇ ਪਿਤਾ ਪਰਮੇਸ਼ਵਰ ਕਿ ਜਦੋਂ ਲੋਕੀ ਸਾਨੂੰ ਦੇਖਣ ਤਾਂ ਮੇਰੇ ਪਿਤਾ ਪਰਮੇਸ਼ਵਰ ਸਾਡੇ ਵਿੱਚੋਂ ਉਹਨਾਂ ਨੂੰ ਤੁਹਾਡੀ ਝਲਕ ਨਜ਼ਰ ਆਏ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪ੍ਰਭੂ ਲੋਕੀ ਸਾਨੂੰ ਯਹੋਵਾ ਪਰਮੇਸ਼ਵਰ ਦੇ ਦਾਸ ਕਹਿ ਕੇ ਪੁਕਾਰਨ ਮੇਰੇ ਖੁਦਾਵੰਦ ਖੁਦਾ, ਲੋਕੀ ਸਾਨੂੰ ਪ੍ਰਭੂ ਯੇਸੂ ਮਸੀਹ ਦੇ ਚੇਲੇ ਕਹਿ ਕੇ ਪੁਕਾਰਨ ਮੇਰੇ ਖੁਦਾਵੰਦ ਖੁਦਾ ਜੀ। ਸਾਡੀ ਆਇਡੈਂਟੀਫਿਕੇਸ਼ਨ ਮੇਰੇ ਖੁਦਾਵੰਦ ਖੁਦਾ ਤੁਹਾਡੇ ਨਾਮ ਤੋਂ ਹੋਵੇ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਖੁਦਾਵੰਦ ਖੁਦਾ ਜੀ ਹੁਣ ਸਾਡੇ ਵਿੱਚ ਤੁਹਾਡਾ ਕਲਾਮ ਜੜ ਫੜੇ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪਿਆਰੇ ਪ੍ਰਭੂ ਸਾਨੂੰ ਸੰਪੂਰਨਤਾਈ ਦੇ ਨਾਲ ਆਪਣੇ ਸੁਭਾਅ ਵਿੱਚ ਢਾਲ ਲਵੋ ਮੇਰੇ ਪ੍ਰਭੂ। ਉਹ ਪ੍ਰੇਮ ਜਿਹੜਾ ਤੁਹਾਡੇ ਅੰਦਰ ਆ ਮੇਰੇ ਖੁਦਾਵੰਦ ਖੁਦਾ ਹੁਣ ਉਹ ਸਾਡੇ ਅੰਦਰ ਵੀ ਭਰ ਦਿਓ ਮੇਰੇ ਪਿਤਾ ਪਰਮੇਸ਼ਵਰ ਜੀ। ਉਹ ਗਿਆਨ ਸਮਝ ਤੇ ਪ੍ਰਕਾਸ਼ ਮੇਰੇ ਪ੍ਰਭੂ ਜਿਹੜਾ ਤੁਹਾਡੇ ਅੰਦਰ ਆ ਪ੍ਰਭੂ ਜੀ, ਉਹਦੀਆਂ ਕੁਛ ਬੂੰਦਾਂ ਸਾਡੇ ਅੰਦਰ ਵੀ ਪਾ ਦਿਓ ਮੇਰੇ ਪ੍ਰਭੂ ਜੀ। ਕਿਉਂਕਿ ਮੇਰੇ ਪਿਤਾ ਪਰਮੇਸ਼ਵਰ ਉਹ ਰੀਣਕ ਉਹ ਤਨਿਕ ਗਿਆਨ ਅਗਰ ਸਾਡੇ ਅੰਦਰ ਆ ਜਾਏ ਜਿਹੜਾ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਦੇ ਵਿੱਚ ਆ ਮੇਰੇ ਪਿਤਾ ਪਰਮੇਸ਼ਵਰ, ਸਾਨੂੰ ਤੁਸੀਂ ਇਸ ਸੰਸਾਰ ਤੇ ਕੋਹੇ ਨੂਰ ਨਾਲੋਂ ਵੀ ਵੱਧ ਚਮਕ ਦਿੰਦੇ ਆ ਮੇਰੇ ਪਿਤਾ ਪਰਮੇਸ਼ਵਰ। ਕਿਉਂਕਿ ਤੁਹਾਡਾ ਗਿਆਨ ਮੇਰੇ ਪਿਤਾ ਪਰਮੇਸ਼ਵਰ ਜੀ ਬੁੱਧ ਦਾ ਮੂਲ ਆ ਮੇਰੇ ਪਿਤਾ ਪਰਮੇਸ਼ਵਰ। ਤੁਹਾਡਾ ਡਰ ਮੇਰੇ ਪਿਤਾ ਪਰਮੇਸ਼ਵਰ ਸਾਨੂੰ ਅੱਗੇ ਵਧਣਾ ਸਿਖਾਉਂਦਾ ਆ ਪ੍ਰਭੂ। ਅਸੀਂ ਪ੍ਰਾਰਥਨਾ ਕਰਦੇ ਹਾਂ ਸਾਨੂੰ ਆਪਣੇ ਡਰ ਵਿੱਚ ਰਹਿਣਾ ਸਿਖਾਓ ਮੇਰੇ ਪਿਤਾ ਪਰਮੇਸ਼ਵਰ, ਕਿ ਅਸੀਂ ਹਮੇਸ਼ਾ ਤਾਈਂ ਮੇਰੇ ਪ੍ਰਭੂ ਸਾਡੇ ਦਿਲਾਂ ਵਿੱਚ ਤੁਹਾਡਾ ਡਰ ਬਣਿਆ ਰਹੇ ਮੇਰੇ ਪ੍ਰਭੂ ਜੀ। ਪ੍ਰਭੂ ਇੱਥੋਂ ਤੱਕ ਕਿ ਅਸੀਂ ਖੁਸ਼ੀਆਂ ਮਨਾਉਂਦੇ ਹੋਏ ਵੀ ਤੁਹਾਡੇ ਭੈ ਵਿੱਚ ਰਹੀਏ ਮੇਰੇ ਪਿਤਾ ਪਰਮੇਸ਼ਵਰ ਜੀ, ਕੰਮ ਕਾਰ ਕਰਦੇ ਹੋਏ ਤੁਹਾਡੇ ਭੈ ਵਿੱਚ ਰਹੀਏ ਮੇਰੇ ਪ੍ਰਭੂ, ਆਪਣੇ ਪਰਿਵਾਰ ਵਿੱਚ ਬੋਲਦਿਆਂ ਚੱਲਦਿਆਂ ਵੀ ਸਾਨੂੰ ਤੁਹਾਡਾ ਭੈ ਹੋਵੇ ਮੇਰੇ ਪ੍ਰਭੂ ਜੀ, ਇਸ ਸੰਸਾਰ ਦੇ ਵਿੱਚ ਵਿਚਰਦਿਆਂ ਹੋਇਆਂ ਵੀ ਮੇਰੇ ਪ੍ਰਭੂ ਸਾਡੇ ਦਿਲਾਂ ਦੇ ਅੰਦਰ ਤੁਹਾਡਾ ਭੈ ਹੋਵੇ ਮੇਰੇ ਪ੍ਰਭੂ ਜੀ, ਤੁਹਾਡਾ ਭੈ ਤੁਹਾਡੀ ਯਾਦ ਤੇ ਮੇਰੇ ਪ੍ਰਭੂ ਜੀ ਤੁਹਾਡੀ ਮਹਿਮਾ ਕਦੀ ਸਾਡੇ ਤੋਂ ਵੱਖ ਨਾ ਹੋਵੇ ਮੇਰੇ ਪਿਤਾ ਪਰਮੇਸ਼ਵਰ ਜੀ। ਐ ਮੇਰੇ ਖੁਦਾਵੰਦ ਖੁਦਾ ਸਾਡੀ ਦੁਆ ਆ ਮੇਰੇ ਪਿਤਾ ਪਰਮੇਸ਼ਵਰ, ਸਾਨੂੰ ਧਾਰਮਿਕਤਾ ਵਾਲਾ ਜੀਵਨ ਦਿਓ, ਆਤਮਿਕਤਾ ਵਾਲਾ ਜੀਵਨ ਦਿਓ ਮੇਰੇ ਪ੍ਰਭੂ। ਸਾਡੇ ਮਨ ਦੀਆਂ ਅੱਖਾਂ ਨੂੰ ਚਾਨਣ ਬਖਸ਼ੋ ਮੇਰੇ ਪਿਤਾ ਪਰਮੇਸ਼ਵਰ ਜੀ, ਸਾਡੇ ਰੂਹ ਜਿਸਮ ਜਾਨ ਉੱਤੇ ਕਬਜ਼ਾ ਕਰੋ ਮੇਰੇ ਪਿਤਾ ਪਰਮੇਸ਼ਵਰ, ਸਾਡੇ ਲਹੂ ਮਾਸ ਹੱਡੀਆਂ ਉੱਤੇ ਕਬਜ਼ਾ ਕਰੋ ਮੇਰੇ ਪ੍ਰਭੂ, ਸੋਚਾਂ ਵਿਚਾਰਾਂ ਤੇ ਦਿਲ ਦੀਆਂ ਖਿਆਲਾਂ ਦੇ ਉੱਤੇ ਕਬਜ਼ਾ ਕਰੋ ਮੇਰੇ ਖੁਦਾਵੰਦ ਖੁਦਾ ਜੀ। ਐ ਮੇਰੇ ਪਿਆਰੇ ਪ੍ਰਭੂ ਅਸੀਂ ਦਿਲ ਦੀ ਗਹਿਰਾਈ ਤੋਂ ਸ਼ੁਕਰ ਗੁਜ਼ਾਰ ਕਰਦੇ ਹਾਂ ਮੇਰੇ ਪ੍ਰਭੂ ਕਿ ਤੁਸੀਂ ਬਹੁਤ ਸਾਰੇ ਭੈਣਾਂ ਭਰਾਵਾਂ ਨੂੰ ਇਸ ਵੇਲੇ ਸਾਡੇ ਨਾਲ ਜੋੜਿਆ ਜਿਹੜੇ ਇਸ ਪ੍ਰਾਰਥਨਾ ਦਾ ਹਿੱਸਾ ਬਣ ਰਹੇ ਆ।
मेरे पिता परमेश्वर मेरी दुआ है कि अज जो, जो भी अपने मन के प्रार्थना बेनतियां लैके बैठे है प्रभु यसू मसीह जी के नाम चो सुनिया जान। खुदावंद खुदा जी मैं प्रार्थना कर दी जिन्ने भी बच्चे है इस वेले हॉस्पिटल एडमिट आ चाहे वह छोटे बच्चे आ नौजवान बच्चे खुदा थोड़े बच्चे आ पिता परमेश्वर जी अज प्रभु यसू मसीह जी के मार खाण के वसीले दे नाल उन्हां बच्चों नरोए कर दियो उन्हां बच्चों नूं शिफा मिले मेरे पिता परमेश्वर हर बीमारी अज इन्हां बच्चों नूं छड्ड के हमेशा लई चली जाए प्रभु यसू जी के नाम च। प्रभु मैं प्रार्थना कर दी जिन्हां ने भी प्रेयर रिक्वेस्ट भेजियां आ प्रेयर टावर दे विच प्रार्थना दे लई फोन कीते आ मेरे प्रभु परसनली सानूं मैसेज कीते आ ईमेल्स कीतियां आ फैक्स कीतियां आ व्हाट्सएप मैसेज आए आ अज प्रभु यसू मसीह जी के नाम दे विच मेरे खुदावंद खुदा उन्हां दीआं तमाम प्रार्थना बेनतियां नूं तुहाडी हजूरी विच रखदे आ और दुआ करदे मेरे प्रभु उन्हां दीआं प्रेयर रिक्वेस्ट टेस्टमनी च बदल जाण मेरे पिता परमेश्वर जी मेरे खुदावंद खुदा उन्हां दे सब मसलियां नूं हल करना मेरे प्रभु जी। प्रभु अगर वह रोगी है तो उन्हां नूं शिफा देना सराप दे विच है तो प्रभु सरापां नूं तोड़ दिओ मेरे पिता परमेश्वर हर समस्या च उन्हां नूं बाहर कढ़ियो मेरे पिता परमेश्वर जी दुष्ट दे जकड़े अज आजाद हो जाण प्रभु यसू मसीह जी दे नाम च। मैं दुआ करती हाँ जिन्हां दे घरां दे विच वी बैरी दी शक्ति काम कर रही हनेरे दी शक्ति काम कर रही है अज प्रभु यसू मसीह दे नाम च हर वो बंधन जिहड़ा शैतान वालों लगाया गया टुटे प्रभु यसू जी दे नाम दे विच अज प्रार्थना सुनने वाले ते प्रार्थना करने वाले नजात नूं पाउण प्रभु यसू मसीह जी दे नाम च डिलीवर हो जाण प्रभु यसू मसीह जी दे नाम च आजाद किते जाण छुड़ाए जाण प्रभु यसू जी दे नाम च। हर वो घर जिस घर दे अंदर लड़ाई झगड़े चल रहे आ हर वो परिवार जिहड़े कल शामी लड़ाई दे विच सी अज दा दिन उन्हां दे छुटकारे दा दिन होए प्रभु यसू मसीह जी दे नाम दे विच अज उस लड़ाई दे हमेशा लई खत्म हो जाण दा दिन होए प्रभु यसू मसीह जी दे नाम दे विच कदी वी कलेश उन्हां दे घरां विच वापस ना आए प्रभु यसू मसीह जी दे नाम दे विच उह सारे लड़ाई झगड़े दी पावर नूं कैंसल कर दे प्रभु यसू मसीह जी दे नाम च। प्रभु जी प्रेम इन्हां दे घरां दे विच आए मेरे प्रभु प्रेम इन्हां दे दिलां दे विच आए प्रेम इन्हां दे बाल बच्चियां दे जीवन च आए मेरे खुदावंद खुदा जी और मेरे प्रभु ये सारे लड़ाई झगड़े हमेशा लिए मिटाए जाण मेरे खुदावंद खुदा जी। मेरे पिता परमेश्वर मैं प्रार्थना करती हाँ जो भी प्लैनिंग्स करके प्रभु थोड़े लोगों ने कल राती अज दे दिन दे लिए प्लान किया मेरे पिता परमेश्वर मैं दुआ करती हाँ उन्होंने प्लैनिंग्स नूं पूरा करना मेरे खुदावंद खुदा पर हर पाप की प्लैनिंग तो उन्होंने नजात बख्शना मेरे पिता परमेश्वर जी। खुदा जी मैं प्रार्थना करती अज जिन्हें भी भैन भरा सफर दे विच निकल रहे उन्होंने सफर मुबारक होए मेरे प्रभु हर एक्सीडेंट नूं उन्हां दे राहां चों कैंसल कर दिंदे प्रभु यसू मसीह जी दे नाम च हर बैड न्यूज़ नूं कैंसल कर दे प्रभु यसू जी दे नाम च। मेरे पिता परमेश्वर तुहाडे दूत उन्हां दे राहां दे विच निगेबान होण मेरे प्रभु जी पिता परमेश्वर मौसम दी कोई भी शक्ति उन्हां दा नुकसान ना कर सके मेरे पिता परमेश्वर जी। मेरे प्यारे प्रभु जी मैं प्रार्थना करदी हां जिन्हां कुखां दे अंदर बच्चे पल रहे आ जिहड़ियां भैणां प्रैगनेंट या प्रैगनेंसी दे विच आ मेरे खुदावंद खुदा उन्हां दे बच्चियां नूं सुरक्षित रखना मेरे पिता परमेश्वर उन्हां भैणां नूं उठना बैठना सिखायो अपने आत्मा दे वसीले नाल मेरे पिता परमेश्वर जी और कोई भी प्रॉब्लम जिहड़ी उन्हां दी गर्भ अवस्था दे अंदर आ प्रभु यसू मसीह जी दे नाम च अज उन्हां नूं छड्ड के चली जाए प्रभु जी। अज जो भैणां तंदुरुस्ती दे विच आउण उन्हां दे गर्भ विच पल रहे बच्चे तंदुरुस्त हो जाण और जो भी लफ्ज़ जो भी अल्फाज उन्हां बच्चियां दी खिलाफत विच बोले गए उन्हां भैणां दी खिलाफत विच बोले गए असीं उन्हां नूं कैंसल कर दे प्रभु यसू मसीह जी दे नाम दे विच। हरेक निकम्मा शब्द जिहड़ा किसे भी द्वारा बोलिया गया सी उहदी सारी पावर नूं कैंसल कर दे आ पिता परमेश्वर मैं दुआ करदी आ जिहड़ियां भैणां जिहड़े भरा प्रार्थना नूं सुन रहे आ जे तक उन्हां दे कोल बच्चे दी आशीष नहीं आ अज असीं प्रभु यसू मसीह जी दे नाम च इक मन हो के दुआ करदे आ उन्हां दे घरां विच किलकारियां गुंजण प्रभु यसू मसीह जी दे नाम दे विच ਉਹ ਧੀਆਂ ਪੁੱਤਰਾਂ ਵਾਲੇ ਹੋਣ ਪ੍ਰਭੂ ਯਸੂ ਮਸੀਹ ਜੀ ਦੇ ਨਾਮ ਦੇ ਵਿੱਚ ਤੰਦਰੁਸਤ ਬੱਚਿਆਂ ਨੂੰ ਜਨਮ ਦੇਣ ਪ੍ਰਭੂ ਯਸੂ ਮਸੀਹ ਜੀ ਦੇ ਨਾਮ 'ਚ ਪ੍ਰਭੂ ਤੁਹਾਡੀ ਵੱਡੀ ਮਹਿਮਾ ਕਰਨ ਮੇਰੇ ਪਿਤਾ ਪਰਮੇਸ਼ੁਰ ਆਉਂਦੇ ਵਰੇ ਮੇਰੇ ਪ੍ਰਭੂ ਜੀ ਇਸ ਸੀਜ਼ਨ ਦੇ ਵਿੱਚ ਅਸੀਂ ਉਹਨਾਂ ਦੇ ਕੁੱਛੜ ਬਾਲ ਖੇਡਦੇ ਹੋਏ ਦੇਖੀਏ ਮੇਰੇ ਪਿਤਾ ਪਰਮੇਸ਼ੁਰ ਜੀ ਐ ਮੇਰੇ ਖੁਦਾਵੰਦ ਖੁਦਾ ਅਸੀਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਮੇਰੇ ਪਿਤਾ ਪਰਮੇਸ਼ੁਰ ਕਿ ਤੁਸੀਂ ਸਾਨੂੰ ਅਖਤਿਆਰ ਦਿੱਤੇ ਆ ਮੇਰੇ ਪਿਤਾ ਪਰਮੇਸ਼ੁਰ ਔਰ ਤੁਸੀਂ ਸਾਨੂੰ ਪ੍ਰਾਰਥਨਾ ਕਰਨ ਦਾ ਇਹ ਅਧਿਕਾਰ ਦਿੱਤਾ ਮੇਰੇ ਪਿਤਾ ਪਰਮੇਸ਼ੁਰ ਕਿ ਅਸੀਂ ਤੁਹਾਡੀ ਹਜ਼ੂਰੀ ਦੇ ਵਿੱਚ ਮੰਗ ਸਕੀਏ ਮੇਰੇ ਪਿਆਰੇ ਪ੍ਰਭੂ ਜੀ ਔਰ ਵਚਨ 'ਚ ਲਿਖਿਆ ਮੰਗੋ ਤੇ ਤੁਹਾਨੂੰ ਦਿੱਤਾ ਜਾਏਗਾ ਪ੍ਰਭੂ ਤੁਸੀਂ ਸਾਨੂੰ ਬੰਨਣ ਤੇ ਖੋਲਣ ਦਾ ਅਧਿਕਾਰ ਦਿੱਤਾ ਅਸੀਂ ਧੰਨਵਾਦ ਕਰਦੇ ਹਾਂ ਐ ਮੇਰੇ ਖੁਦਾਵੰਦ ਖੁਦਾ ਜੀ ਮੈਂ ਦੁਆ ਕਰਦੀ ਹਾਂ ਜਿਨ੍ਹਾਂ ਦੇ ਸੁਪਨਿਆਂ ਵਿੱਚ ਆਣ ਕੇ ਦੁਸ਼ਟ ਆਤਮੇ ਉਹਨਾਂ ਦੇ ਨਾਲ ਗਲਤ ਸੰਬੰਧ ਬਣਾਉਂਦੇ ਆ ਵਿਚਾਰ ਕਰਦੇ ਆ ਪ੍ਰਭੂ ਯਸੂ ਮਸੀਹ ਜੀ ਦੇ ਨਾਮ 'ਚ ਹਰ ਉਸ ਦੁਸ਼ਟ ਆਤਮੇ ਨੂੰ ਮੈਂ ਝਿੜਕਦੀ ਹਾਂ ਅਤੇ ਹੁਕਮ ਕਰਦੀ ਹਾਂ ਇਸੇ ਘੜੀ ਇਹਦੇ ਜੀਵਨ ਨੂੰ ਛੱਡੇ ਅਤੇ ਨਿਕਲ ਜਾਏ
ਇਸੇ ਘੜੀ ਇਹਨਾਂ ਦੇ ਜੀਵਨ ਨੂੰ ਛੱਡੇ ਤੇ ਨਿਕਲ ਜਾਏ ਔਰ ਕਦੀ ਵਾਪਸ ਨਾ ਆਏ। ਉਹਦੇ ਆਉਣ ਦੇ ਸਾਰੇ ਰਾਹਾਂ ਨੂੰ ਮੈਂ ਬੰਦ ਕਰ ਦਿੰਦੀ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਖੁਦਾਵੰਦ ਖੁਦਾ ਜੀ ਮੈਂ ਦੁਆ ਕਰਦੀ ਹਾਂ ਜਿਨ੍ਹਾਂ ਦੇ ਜੀਵਨ ਦੇ ਵਿੱਚ ਦੁਸ਼ਟ ਆਤਮੇ ਆਣ ਕੇ ਉਹਨਾਂ ਨਾਲ ਸੰਬੰਧ ਬਣਾਉਂਦੇ ਹੋ, ਕਿਉਂ ਵਾਪਸ ਆਉਂਦੇ ਔਰ ਕਿਉਂ ਉਹਨਾਂ ਦੇ ਜੀਵਨ 'ਚੋਂ ਕੰਮ ਹੁੰਦਾ, ਪ੍ਰਭੂ ਤੁਹਾਡਾ ਆਤਮਾ ਇਹਨਾਂ ਉੱਤੇ ਜ਼ਾਹਿਰ ਕਰੇ ਔਰ ਪ੍ਰਭੂ ਨਰਮਾਈ ਨਾਲ ਇਹਨਾਂ ਦਾ ਸੁਧਾਰ ਕਰਨਾ, ਇਹ ਉਹਨਾਂ ਚੀਜ਼ਾਂ 'ਚੋਂ ਆਜ਼ਾਦ ਹੋ ਸਕਣ ਤਾਂ ਜੋ ਉਹ ਦੁਸ਼ਟ ਆਤਮੇ ਜਿਹੜੇ ਅੱਜ ਪ੍ਰਭੂ ਯਿਸੂ ਜੀ ਦੇ ਨਾਮ 'ਚ ਕੱਢੇ ਗਏ ਆ ਉਹ ਵਾਪਸ ਕਦੀ ਵੀ ਇਹਨਾਂ ਦੇ ਜੀਵਨ ਦੇ ਵਿੱਚ ਐਂਟਰ ਨਾ ਕਰ ਸਕਣ। ਮੇਰੇ ਖੁਦਾਵੰਦ ਖੁਦਾ ਹਰ ਪਾਪ ਤੋਂ ਆਪਣੇ ਲੋਕਾਂ ਨੂੰ ਸੁਚੇਤ ਕਰਨਾ, ਬਚਾ ਕੇ ਰੱਖਣਾ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਖੁਦਾਵੰਦ ਖੁਦਾ ਮੈਂ ਦੁਆ ਕਰਦੀ ਹਾਂ ਜਿਨ੍ਹਾਂ ਘਰਾਂ ਦੇ ਅੰਦਰ ਬੱਚੇ ਅਣਆਗਿਆਕਾਰੀ ਕਰਦੇ ਆ, ਕੰਮ ਕਾਰ ਨਹੀਂ ਕਰਦੇ, ਆਪਣੇ ਮਾਤਾ ਪਿਤਾ ਦਾ ਵਿਰੋਧ ਕਰਦੇ ਆ, ਅੱਜ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਰੂਹ ਦੀ ਅੱਗ ਉਹਨਾਂ ਘਰਾਂ ਦੇ ਅੰਦਰ ਆ ਜਾਏ ਔਰ ਹਰੇਕ ਅਣਆਗਿਆਕਾਰੀ ਨੂੰ ਜਲਾ ਕੇ ਭਸਮ ਕਰ ਦੇ, ਹਰੇਕ ਨੈਗੇਟਿਵ ਥੋਟ ਨੂੰ ਜਲਾ ਕੇ ਭਸਮ ਕਰ ਦੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਹਰ ਬੇਰੁਜ਼ਗਾਰੀ ਜਾਏ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ, ਹਰ ਆਲਸ ਤੇ ਦਲਿੱਦਰ ਦਾ ਗੰਦਾ ਆਤਮਾ ਜਲੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਹਰ ਆਲਸ ਤੇ ਦਲਿੱਦਰ ਇਹਨਾਂ ਦੇ ਘਰਾਂ 'ਚੋਂ ਜਾਏ, ਇਹਨਾਂ ਦੇ ਜੀਵਨ 'ਚੋਂ ਜਾਏ, ਇਹਨਾਂ ਦੇ ਕਾਰੋਬਾਰ 'ਚੋਂ ਜਾਏ, ਇਹਨਾਂ ਦੇ ਮਾਲ ਡੰਗਰ 'ਚੋਂ ਚਲਿਆ ਜਾਏ ਮੇਰੇ ਪਿਤਾ ਪਰਮੇਸ਼ਵਰ। ਵਚਨ ਦੇ ਵਿੱਚ ਵੀ ਲਿਖਿਆ ਹੈ ਢਿੱਲੇ ਹੱਥ ਤੇ ਭਿੜਦੇ ਗੋਡੇ ਮੈਨੂੰ ਪਸੰਦ ਨਹੀਂ ਆ। ਮੈਨੂੰ ਪੂਰਾ ਯਕੀਨ ਆ ਮੇਰੇ ਪਿਤਾ ਪਰਮੇਸ਼ਵਰ, ਤੁਸੀਂ ਹਰ ਆਲਸ ਦਲਿੱਦਰ ਨੂੰ ਮੇਰੇ ਪ੍ਰਭੂ ਸਾਡੇ ਸਭਨਾਂ ਦੇ ਜੀਵਨ 'ਚੋਂ ਕੱਢ ਦਿੱਤਾ ਆ ਮੇਰੇ ਪ੍ਰਭੂ ਜੀ, ਔਰ ਤੁਸੀਂ ਸਾਨੂੰ ਫੁਰਤੀ ਵਾਲਾ ਜੀਵਨ ਦਿੱਤਾ ਮੇਰੇ ਪਿਤਾ ਪਰਮੇਸ਼ਵਰ, ਉੱਦਮ ਵਾਲਾ ਜੀਵਨ ਦਿੱਤਾ ਮੇਰੇ ਪਿਤਾ ਪਰਮੇਸ਼ਵਰ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਪ੍ਰਭੂ ਜੀ। ਪ੍ਰਭੂ ਜੀ ਮੈਂ ਪ੍ਰਾਰਥਨਾ ਕਰਦੀ ਜਿਨ੍ਹਾਂ ਦੇ ਘਰਾਂ ਦੇ ਵਿੱਚ ਖਾਣ ਦੇ ਲਈ ਭੋਜਨ ਨਹੀਂ ਆ, ਪਿਤਾ ਪਰਮੇਸ਼ਵਰ ਮੇਰੀ ਦੁਆ ਆ ਪਿਤਾ ਪਰਮੇਸ਼ਵਰ, ਸੁਪਰ ਨੈਚੁਰਲ ਤਰੀਕੇ ਦੇ ਨਾਲ ਡਿਵਾਈਨ ਹੈਲਪਰਸ ਖੜੇ ਕਰੋ ਮੇਰੇ ਪਿਤਾ ਜੀ, ਔਰ ਇਹਨਾਂ ਦੇ ਘਰਾਂ ਨੂੰ, ਇਹਨਾਂ ਦੀਆਂ ਰਸੋਈਆਂ ਨੂੰ ਭੋਜਨ ਦੇ ਨਾਲ ਭਰ ਦਿਓ ਮੇਰੇ ਪਿਤਾ ਪਰਮੇਸ਼ਵਰ। ਕਦੀ ਵੀ ਭੁੱਖ ਦੀ ਕਮੀ ਦਾ ਕਰਕੇ ਮੇਰੇ ਪ੍ਰਭੂ ਇਹ ਬੈਕ ਸਲਾਈਡ ਨਾ ਹੋਣ ਮੇਰੇ ਪਿਤਾ ਪਰਮੇਸ਼ਵਰ ਜੀ। ਕਦੀ ਵੀ ਆਪਣੇ ਜੀਵਨ ਦੀਆਂ ਸਮੱਸਿਆਵਾਂ ਦਾ ਕਰਕੇ ਤੁਹਾਡੇ ਤੋਂ ਮੁੱਖ ਨਾ ਮੋੜਨ ਮੇਰੇ ਪਿਤਾ ਪਰਮੇਸ਼ਵਰ। ਪ੍ਰਭੂ ਜੀ ਇਨਸਾਨ ਗਲਤੀਆਂ ਦਾ ਪੁਤਲਾ ਆ ਮੇਰੇ ਪਿਤਾ ਪਰਮੇਸ਼ਵਰ, ਔਰ ਅਸੀਂ ਜਾਣਦੇ ਹਾਂ ਮੇਰੇ ਪਿਤਾ ਪਰਮੇਸ਼ਵਰ ਕਿ ਅਗਰ ਕੋਈ ਵੀ ਇਨਸਾਨ ਅੱਜ ਕਮੀ ਦੇ ਵਿੱਚ ਆ, ਘਟੀ ਵਿੱਚ ਆ, ਤਾਂ ਪ੍ਰਭੂ ਜੀ ਉਹਦੀ ਵਜ੍ਹਾ ਤੁਸੀਂ ਨਹੀਂ, ਉਹ ਇਨਸਾਨ ਖੁਦ ਆ, ਪਰ ਮੇਰੇ ਪਿਤਾ ਪਰਮੇਸ਼ਵਰ ਤੁਸੀਂ ਬਖਸ਼ਣ ਹਾਰ ਆ। ਤੁਹਾਡਾ ਤਾਂ ਸੁਭਾਅ ਆ ਡਿੱਗਿਆਂ ਨੂੰ ਚੁੱਕਣਾ ਤੇ ਨਰਮਾਈ ਦੇ ਨਾਲ ਸੁਧਾਰ ਕਰਨਾ। ਪ੍ਰਭੂ ਜੀ ਤੁਸੀਂ ਤਾਂ ਪਾਪੀਆਂ ਨੂੰ ਬਚਾਉਂਦੇ ਆ ਮੇਰੇ ਖੁਦਾਵੰਦ ਖੁਦਾ, ਤੁਸੀਂ ਕਿਹਾ ਮੈਂ ਧਰਮੀਆਂ ਲਈ ਨਹੀਂ ਪਾਪੀਆਂ ਦੇ ਲਈ ਆਇਆ ਆ। ਐ ਮੇਰੇ ਖੁਦਾਵੰਦ ਖੁਦਾ ਜੀ ਅੱਜ ਜਿਹੜੀਆਂ ਵੀ ਕਮੀਆਂ ਦਾ ਕਰਕੇ, ਗੁਨਾਹਾਂ ਦਾ ਕਰਕੇ ਅੱਜ ਲੋਕ ਗਰੀਬੀ ਦੇ ਵਿੱਚ ਆ ਮੇਰੇ ਪ੍ਰਭੂ, ਅੱਜ ਇਹਨਾਂ ਦੇ ਘਰਾਂ ਦੇ ਵਿੱਚ ਖਾਣ ਦੇ ਲਈ ਨਹੀਂ ਆ, ਵਰਤਣ ਦੇ ਲਈ ਨਹੀਂ ਆ, ਮੇਰੇ ਖੁਦਾਵੰਦ ਖੁਦਾ ਨਰਮਾਈ ਨਾਲ ਇਹਨਾਂ ਦਾ ਸੁਧਾਰ ਕਰੋ, ਉਹ ਕਮੀਆਂ ਘਟੀਆਂ ਇਹਨਾਂ ਦੇ ਜੀਵਨ 'ਚੋਂ ਦੂਰ ਹੋ ਜਾਣ ਮੇਰੇ ਪਿਤਾ ਪਰਮੇਸ਼ਵਰ, ਔਰ ਪ੍ਰਭੂ ਜੀ ਉਸ ਜੀਵਨ ਦੇ ਵਿੱਚ ਆ ਸਕਣ ਜਿੱਥੇ ਬਰਕਤਾਂ ਆ ਮੇਰੇ ਪਿਤਾ ਪਰਮੇਸ਼ਵਰ, ਉਹਨਾਂ ਤਮਾਮ ਬਰਕਤਾਂ ਨੂੰ ਇਹ ਆਪਣੇ ਜੀਵਨ ਦੇ ਵਿੱਚ ਲੈ ਸਕਣ ਮੇਰੇ ਪ੍ਰਭੂ ਜੀ। ਔਰ ਖੁਦਾਵੰਦ ਖੁਦਾ ਅੱਜ ਤੁਹਾਡੀ ਦਾਸੀ ਮੇਰੇ ਪਿਤਾ ਪਰਮੇਸ਼ਵਰ ਤੁਹਾਡੀ ਹਜ਼ੂਰੀ ਵਿੱਚ ਦੁਆ ਕਰਦੀ ਆ ਮੇਰੇ ਪ੍ਰਭੂ, ਅੱਜ ਸੁਪਰ ਨੈਚੁਰਲ ਤਰੀਕੇ ਦੇ ਨਾਲ ਇਹਨਾਂ ਦੀਆਂ ਡਰੰਮੀਆਂ ਆਟਿਆਂ ਨਾਲ ਭਰ ਜਾਣ ਮੇਰੇ ਪਿਤਾ ਪਰਮੇਸ਼ਵਰ ਜੀ, ਇਹਨਾਂ ਦੇ ਕੰਟੇਨਰਸ ਮੇਰੇ ਪ੍ਰਭੂ ਜੀ ਹਰ ਪ੍ਰਕਾਰ ਦੀਆਂ ਚੰਗੀਆਂ ਚੀਜ਼ਾਂ ਦੇ ਨਾਲ ਭਰ ਜਾਣ ਮੇਰੇ ਪਿਤਾ ਪਰਮੇਸ਼ਵਰ। ਕਦੀ ਇਹਨਾਂ ਦੀ ਕੁੱਪੀ 'ਚੋਂ ਤੇਲ ਨਾ ਮੁੱਕੇ ਮੇਰੇ ਪਿਤਾ ਪਰਮੇਸ਼ਵਰ ਜੀ, ਸਗੋਂ ਮੱਸਾ ਦੇ ਤੇਲ ਦਾ ਕਟੋਰਾ ਜਿਹੜਾ ਇਹਨਾਂ ਦੇ ਸਿਰਾਂ ਉੱਤੇ ਤੁਸੀਂ ਰੱਖਿਆ ਉਹ ਵੀ ਹਮੇਸ਼ਾ ਉੱਛਲਦਾ ਰਹੇ ਮੇਰੇ ਪ੍ਰਭੂ ਜੀ। ਮੇਰੇ ਪਿਆਰੇ ਪ੍ਰਭੂ ਮੈਂ ਦੁਆ ਕਰਦੀ ਹਾਂ ਸਾਡੇ ਘਰਾਂ ਦੇ ਭੋਜਨ ਤੇ ਪਾਣੀ ਦੇ ਉੱਤੇ ਆਸ਼ੀਸ਼ ਤੇ ਬਰਕਤ ਦਿਓ ਮੇਰੇ ਪਿਤਾ ਪਰਮੇਸ਼ਵਰ। ਸਾਡੇ ਘਰਾਂ ਦੇ ਦੁਆਲੇ ਸਵਰਗੀ ਦੂਤਾਂ ਦੀ ਵਾੜ ਲੱਗ ਜਾਏ ਮੇਰੇ ਪਿਤਾ ਪਰਮੇਸ਼ਵਰ ਜੀ। ਸਾਡੇ ਰਾਹਾਂ ਦੇ ਵਿੱਚ ਸਵਰਗਦੂਤ ਨਿਗੇਬਾਨ ਹੋਣ, ਸਾਡੇ ਧੀਆਂ ਪੁੱਤਰਾਂ ਦੇ ਰਾਹਾਂ ਦੇ ਵਿੱਚ ਸਵਰਗਦੂਤ ਨਿਗੇਬਾਨੀ ਕਰਨ ਮੇਰੇ ਪ੍ਰਭੂ। ਸਾਡੇ ਕਾਰੋਬਾਰਾਂ ਦੇ ਦੁਆਲੇ ਸਵਰਗੀ ਦੂਤਾਂ ਦੀ ਵਾੜ ਹੋਏ ਮੇਰੇ ਪ੍ਰਭੂ। ਸਾਡੇ ਮਾਲ ਡੰਗਰ ਦੇ ਦੁਆਲੇ ਸਵਰਗਦੂਤ ਹੋਣ ਮੇਰੇ ਪਿਤਾ ਪਰਮੇਸ਼ਵਰ ਜੀ। ਔਰ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਮੈਂ ਪ੍ਰਭੂ ਯਿਸੂ ਜੀ ਦੇ ਜ਼ਿੰਦਾ ਲਹੂ ਨੂੰ ਉਸ ਤਮਾਮ ਚੀਜ਼ਾਂ ਦੇ ਉੱਤੇ ਲਗਾ ਦਿੰਦੀ ਜੋ ਯਹੋਵਾ ਪਰਮੇਸ਼ਵਰ ਜੀ ਨੇ ਸਾਡੇ ਜੀਵਨ ਦੇ ਵਿੱਚ ਬਖਸ਼ੀਆਂ ਆ। ਆਪਣੇ ਪਰਿਵਾਰ ਦੇ ਇੱਕ ਇੱਕ ਮੈਂਬਰ ਨੂੰ ਪ੍ਰਭੂ ਯਿਸੂ ਮਸੀਹ ਜੀ ਦੇ ਲਹੂ 'ਚ ਕਵਰ ਕਰਦੇ ਹਾਂ ਪਿਤਾ ਪਰਮੇਸ਼ਵਰ। ਜਿਹੜੇ ਪ੍ਰਾਰਥਨਾ ਸੁਣ ਰਹੇ ਇਹਨਾਂ ਦੀਆਂ ਫੈਮਿਲੀਜ਼ ਵੀ ਪ੍ਰਭੂ ਯਿਸੂ ਜੀ ਦੇ ਲਹੂ 'ਚ ਕਵਰ ਹੋ ਜਾਣ, ਇਹਨਾਂ ਦੇ ਸਭ ਕੋਈ ਚੀਜ਼ਾਂ ਜਿਹੜੀਆਂ ਯਹੋਵਾ ਪਰਮੇਸ਼ਵਰ ਜੀ ਨੇ ਦਿੱਤੀਆਂ ਉਹ ਪ੍ਰਭੂ ਯਿਸੂ ਜੀ ਦੇ ਲਹੂ 'ਚ ਕਵਰ ਹੋ ਜਾਣ ਮੇਰੇ ਖੁਦਾਵੰਦ ਖੁਦਾ। ਸਾਡੇ ਸਭ ਕਾਸੇ ਦੇ ਦੁਆਲੇ ਸੁਰੱਖਿਆ ਦੀ ਵਾੜ ਲੱਗ ਜਾਏ, ਕੋਈ ਵੈਰੀ ਦੀ ਸ਼ਕਤੀ ਉਹਨੂੰ ਛੂਹ ਨਾ ਸਕੇ ਮੇਰੇ ਖੁਦਾਵੰਦ ਖੁਦਾ ਜੀ। ਮੇਰੇ ਪਿਤਾ ਪਰਮੇਸ਼ਵਰ ਤੁਸੀਂ ਸਾਡੇ ਲਈ ਡਿਵਾਈਨ ਹੈਲਪਰਸ ਨੂੰ ਖੜੇ ਕੀਤਾ, ਅਸੀਂ ਧੰਨਵਾਦ ਕਰਦੇ ਹਾਂ। ਐ ਮੇਰੇ ਖੁਦਾਵੰਦ ਖੁਦਾ ਜੀ ਹੁਣ ਅਸੀਂ ਪ੍ਰਾਰਥਨਾ ਕਰਦੇ ਦਾ ਓਪਨ ਡੋਰ ਚਰਚ ਜੀਸਸ ਹੀਲਿੰਗ ਮਿਨਿਸਟਰੀ ਦੇ ਲਈ ਮੇਰੇ ਖੁਦਾਵੰਦ ਖੁਦਾ ਜੀ, ਆਪ ਜੀ ਦੇ ਦਾਸ ਪਾਸਟਰ ਦਿਓਲ ਜੀ ਦੇ ਲਈ ਪ੍ਰਾਰਥਨਾ ਕਰਦੇ ਮੇਰੇ ਪ੍ਰਭੂ। ਆਪਣੇ ਦਾਸ ਨੂੰ ਤੁਸੀਂ ਲੰਮਾ ਜੀਵਨ ਤੇ ਚੰਗੀ ਸਿਹਤ ਦਿੱਤੀ, ਅਸੀਂ ਬਹੁਤ ਹੀ ਸ਼ੁਕਰ ਗੁਜ਼ਾਰ ਹਾਂ ਮੇਰੇ ਪ੍ਰਭੂ ਜੀ। ਸੱਚਮੁੱਚ ਮੇਰੇ ਪਿਤਾ ਪਰਮੇਸ਼ਵਰ ਤੁਸੀਂ ਆਪਣੇ ਮਨ ਜਿਹਾ ਦਾਸ ਸਾਨੂੰ ਦਿੱਤਾ ਮੇਰੇ ਖੁਦਾਵੰਦ ਖੁਦਾ,
असीं धन्नवाद करदे प्रभु तुसीं सानूं वफादारी आग्याकारी दे विच चलण वाला अपना पवित्र दास आगू दे रूप विच सानूं दित्ता। असीं धन्नवाद करदे मेरे खुदा जी, असीं प्रार्थना करदे मेरे प्रभु तुहाडे दास दी सुख सलामती शांति तंदुरुस्ती बरकत हमेशा तिकर उहनां दे जीवन च बनी रहे मेरे प्रभु जी, और वह हमेशा तिकर मेरे प्रभु तुहाडे आत्मा की आग्याकारी दे विच रहण, मेरे प्रभु तुहाडे आत्मा की अगवाई विच रहण, तुहाडे वचन दे मकाशवें दिनों दिन उहनां उत्ते वधदे जाण मेरे पिता परमेश्वर जी। मेरे खुदावंद खुदा दिनों दिन तुहाडा सामर्थ उहनां उत्ते वधदा जाए मेरे प्रभु जी, और जिन्हां लई उह दुआ करन मेरे प्रभु वह दुआवां तुहाडी हजूरी च सुनिया जाण, उत्तर लैके आउण मेरे पिता परमेश्वर जी। तुहाडे दास दीआं दुआवां दे राहीं रोगी शिफा पाउण, दुष्ट दे जकड़े आजाद हो जाण मेरे प्रभु जी, और पापी धार्मिकता दे विच आ जाण मेरे खुदावंद खुदा जी। मेरे पिता परमेश्वर जी असीं दुआ करदे हाँ प्रभु तुसीं इस सेवकाई नूं बहुत ही ब्लैस कीता, असीं शुक्र गुजार हाँ, धन्नवाद दीआं भेटां चढ़ाउने हाँ मेरे प्रभु। तुसीं हर चंगी चीज़ दे नाल इस सेवकाई दी जरूरतां नूं पूरियां कीता मेरे प्रभु, चारां दिशावां तों उत्तम धन तुसीं इस सेवकाई च भेजिआ, असीं धन्नवाद करदे मेरे प्रभु। जिन्हां ने भी बीज बीजिआ इस सेवकाई दे अंदर मेरे खुदावंद खुदा, साडी दुआ आ मेरे प्रभु इक इक दा बीजिआ होइआ, इक इक बीज चंगी फसल लैके आए मेरे प्रभु जी, अरे भरियां वड्ढण वाले होण मेरे प्रभु जी। ਮੇਰੇ ਖੁਦਾਵੰਦ ਖੁਦਾ ਅਸੀਂ ਧੰਨਵਾਦ ਕਰਦੇ ਹਾਂ, ਤੁਸੀਂ ਮੇਰੇ ਪਿਤਾ ਪਰਮੇਸ਼ਵਰ ਇਸ ਕਲੀਸੀਆ ਨੂੰ ਹਜ਼ਾਰਾਂ ਤੋਂ ਲੱਖਾਂ ਵਿੱਚ ਕਰ ਦਿੱਤਾ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪ੍ਰਭੂ ਇਸ ਚਰਚ ਦੇ ਵਾਲੰਟੀਅਰਸ ਨੂੰ ਤੁਸੀਂ ਹੰਡਰਡਸ ਤੋਂ ਥਾਊਜ਼ੈਂਡਸ ਦੇ ਵਿੱਚ ਕਰ ਦਿੱਤਾ ਮੇਰੇ ਪ੍ਰਭੂ ਜੀ, ਸੈਂਕੜਿਆਂ ਤੋਂ ਹਜ਼ਾਰਾਂ 'ਚ ਕਰ ਦਿੱਤਾ ਮੇਰੇ ਪਿਤਾ ਪਰਮੇਸ਼ਵਰ। ਅਸੀਂ ਆਪ ਜੀ ਦਾ ਧੰਨਵਾਦ ਕਰਦੇ ਪ੍ਰਭੂ, ਤੁਸੀਂ ਜ਼ਮੀਨ ਦੀਆਂ ਜ਼ਰੂਰਤਾਂ ਨੂੰ ਪੂਰੀਆਂ ਕੀਤਾ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ ਜੀ ਅਸੀਂ ਧੰਨਵਾਦ ਕਰਦੇ, ਤੁਸੀਂ ਇਸ ਮਿਨਿਸਟਰੀ ਦੇ ਲਈ ਡਿਵਾਈਨ ਹੈਲਪਰਸ ਨੂੰ ਖੜੇ ਕੀਤਾ ਮੇਰੇ ਖੁਦਾਵੰਦ ਖੁਦਾ ਜੀ, ਧੰਨਵਾਦ ਮੇਰੇ ਪਿਤਾ ਪਰਮੇਸ਼ਵਰ ਹਰ ਉੱਤਮ ਬਰਕਤ ਦੇ ਲਈ ਜਿਹੜੀ ਤੁਸੀਂ ਇਸ ਸੇਵਕਾਈ ਦੇ ਲਈ ਠਹਿਰਾਈ ਮੇਰੇ ਪ੍ਰਭੂ ਜੀ। ਅਸੀਂ ਧੰਨਵਾਦ ਕਰਦੇ ਮੇਰੇ ਪ੍ਰਭੂ ਜੀ, ਹਜ਼ਾਰ ਬੱਸ ਦੇ ਵਿੱਚ ਸੰਗਤਾਂ ਭਰ ਭਰ ਕੇ ਤੁਹਾਡੇ ਹੈਕਲ ਦੇ ਵਿੱਚ ਆਉਂਦੀਆਂ ਜਾਂ ਤੁਹਾਨੂੰ ਸਿਜਦੇ ਕਰਦੀਆਂ, ਤੁਹਾਡੀ ਹਜ਼ੂਰੀ 'ਚੋਂ ਵਚਨ ਸੁਣਦੀਆਂ, ਬਰਕਤ ਪਾਉਂਦੀਆਂ ਜਾਂ ਗਵਾਹੀਆਂ ਬਣਦੀਆਂ ਮੇਰੇ ਖੁਦਾਵੰਦ ਖੁਦਾ ਜੀ। ਜਿੰਨੇ ਲੋਕ ਐਂਬੂਲੈਂਸ 'ਚ ਆਉਂਦੇ ਸਭ ਛੁਡਾਏ ਜਾਂਦੇ, ਨਜ਼ਾਤ ਪਾਉਂਦੇ, ਸ਼ਿਫਾ ਪਾਉਂਦੇ ਮੇਰੇ ਪ੍ਰਭੂ। ਅੰਨਿਆਂ ਨੂੰ ਤੁਸੀਂ ਇਸ ਸੇਵਕਾਈ ਦੇ ਵਿੱਚ ਅੱਖਾਂ ਖੋਲ ਰਹੇ, ਬੋਲੇ ਬੋਲੇ ਸੁਣ ਰਹੇ, ਗੂੰਗੇ ਬੋਲ ਰਹੇ ਮੇਰੇ ਪ੍ਰਭੂ। ਕੁੱਬੇ ਸਿੱਧੇ ਹੋ ਰਹੇ, ਵੀਲਚੇਅਰਸ 'ਤੇ ਬੈਠੇ ਹੋਏ ਉੱਠ ਰਹੇ ਆ, ਮੰਜੀਆਂ ਚੁੱਕ ਕੇ ਰੋਗੀ ਜਾ ਰਹੇ ਆ ਖੁਦਾਵੰਦ ਖੁਦਾ, ਅਸੀਂ ਬੜੇ ਹੀ ਸ਼ੁਕਰ ਗੁਜ਼ਾਰ ਹਾਂ ਮੇਰੇ ਪ੍ਰਭੂ ਜੀ। ਤੁਸੀਂ ਤਾਂ ਮੇਰੇ ਪ੍ਰਭੂ ਇਸ ਹੈਕਲ ਦੀ ਮਿੱਟੀ 'ਚ ਉਹ ਸਮਰਥ ਪਾਈ ਆ ਜਿਹੜੀ ਕਲਵਰੀ ਕਰੂਸ ਦੀ ਮਿੱਟੀ ਦੇ ਹੇਠ ਆ ਮੇਰੇ ਪਿਤਾ ਪਰਮੇਸ਼ਵਰ। ਜਦੋਂ ਪ੍ਰਭੂ ਯਸੂ ਮਸੀਹ ਜੀ ਦੇ ਲਹੂ ਦੀਆਂ ਬੂੰਦਾਂ ਉਸ ਮਿੱਟੀ ਦੇ ਹੇਠਾਂ ਉੱਤੇ ਡਿੱਗੀਆਂ, ਅਤੇ ਜਿਹੜੀ ਸਮਰਥ ਉਸ ਮਿੱਟੀ ਦੇ ਵਿੱਚ ਆ ਗਈ, ਇਹ ਮੇਰੇ ਖੁਦਾ ਮੈਨੂੰ ਯਕੀਨ ਆ ਕਿ ਖੋਜੇਵਾਲ ਚਰਚ ਦੀ ਮਿੱਟੀ ਦੇ ਵਿੱਚ ਸੇਮ ਸਮਰਥ ਕੰਮ ਕਰਦੀ ਆ ਮੇਰੇ ਪਿਤਾ ਪਰਮੇਸ਼ਵਰ। ਮੇਰੇ ਖੁਦਾਵੰਦ ਖੁਦਾ ਅਸੀਂ ਬੜੇ ਹੀ ਸ਼ੁਕਰ ਗੁਜ਼ਾਰ ਹਾਂ ਮੇਰੇ ਪਿਆਰੇ ਪ੍ਰਭੂ ਜੀ। ਤੁਸੀਂ ਆਪਣੇ ਮਨ ਦੇ ਅਨੁਸਾਰ ਆਰਾਧਨਾ ਕਰਨ ਦਾ ਸਥਾਨ ਸਾਨੂੰ ਦਿੱਤਾ ਹੈ ਮੇਰੇ ਖੁਦਾਵੰਦ ਖੁਦਾ ਜੀ। ਮੇਰੇ ਪਿਆਰੇ ਪ੍ਰਭੂ ਅਸੀਂ ਧੰਨਵਾਦ ਕਰਦੇ, ਤੁਸੀਂ ਬਹੁਤ ਹੀ ਚੰਗੀ ਮੈਨੇਜਮੈਂਟ ਦਿੱਤੀ ਹੈ ਇਸ ਚਰਚ ਨੂੰ ਮੇਰੇ ਪ੍ਰਭੂ, ਬਹੁਤ ਚੰਗਾ ਸਟਾਫ ਦਿੱਤਾ ਪ੍ਰਭੂ। ਇਸ ਚਰਚ ਦਾ ਮੋਦੀਖਾਨਾ ਸਦਾ ਹੀ ਭਰਿਆ ਰਹਿੰਦਾ ਹੈ ਮੇਰੇ ਖੁਦਾਵੰਦ ਖੁਦਾ ਜੀ। ਹੁਣ ਅਸੀਂ ਦੁਆ ਕਰਦੇ ਮੇਰੇ ਪ੍ਰਭੂ, ਇਸ ਸੰਸਾਰ ਦੇ ਵਿੱਚ ਜਿੰਨੇ ਵੀ ਮੇਰੇ ਪ੍ਰਭੂ ਜੀ ਤੁਹਾਡੇ ਦਾਸ ਤੁਹਾਡੇ ਆਤਮਾ ਦੀ ਅਗਵਾਈ 'ਚ ਚੱਲ ਰਹੇ ਆ, ਜਿਹੜੇ ਤੁਹਾਡੇ ਦੁਆਰਾ ਖੜੇ ਕੀਤੇ ਗਏ ਮੇਰੇ ਪ੍ਰਭੂ, ਇੱਕ ਇੱਕ ਦੀ ਸੁੱਖ ਸਲਾਮਤੀ ਸ਼ਾਂਤੀ ਤੰਦਰੁਸਤੀ ਬਰਕਤ ਮੰਗਦੇ ਮੇਰੇ ਪ੍ਰਭੂ ਜੀ। ਇੱਕ ਇੱਕ ਦੇ ਜੀਵਨ ਦੇ ਵਿੱਚ ਪਵਿੱਤਰਤਾ ਹੀ ਮੰਗਦੇ ਮੇਰੇ ਪਿਤਾ ਪਰਮੇਸ਼ਵਰ। ਦੁਆ ਕਰਦੇ ਮੇਰੇ ਪ੍ਰਭੂ ਜੀ, ਤੁਹਾਡੇ ਦਾਸਾਂ ਦੇ ਉੱਤੇ ਤੁਹਾਡਾ ਅਨੁਗ੍ਰਹਿ ਸਦਾ ਤਿੱਕਰ ਬਣਿਆ ਰਹੇ ਮੇਰੇ ਪ੍ਰਭੂ ਜੀ। ਮੇਰੇ ਪ੍ਰਭੂ ਜੀ ਮੈਂ ਦੁਆ ਕਰਦੀ ਹਾਂ ਪੰਜਾਬ ਦੇ ਵਿੱਚ ਜਿੰਨੀਆਂ ਵੀ ਮਿਨਿਸਟਰੀਜ਼ ਤੁਹਾਡੇ ਮਨ ਦੇ ਅਨੁਸਾਰ ਖੜੀਆਂ ਕੀਤੀਆਂ ਗਈਆਂ ਮੇਰੇ ਪ੍ਰਭੂ, ਜਿਨ੍ਹਾਂ ਨੂੰ ਤੁਸੀਂ ਖੜੇ ਕੀਤਾ ਮੇਰੇ ਪ੍ਰਭੂ, ਉਹਨਾਂ ਨੂੰ ਆਪਸੀ ਯੂਨਿਟੀ ਬਖਸ਼ੋ ਮੇਰੇ ਪਿਤਾ ਪਰਮੇਸ਼ਵਰ ਜੀ, ਆਪਸੀ ਏਕਤਾ ਬਖਸ਼ੋ, ਪ੍ਰੇਮ ਬਖਸ਼ੋ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪ੍ਰਭੂ ਤੁਹਾਡੇ ਉਹਨਾਂ ਦਾਸਾਂ ਦੀ ਆਪਸੀ ਇੱਕ ਸਲਾਹ ਹੋਏ, ਜਿੱਦਾਂ ਵਚਨ ਦੇ ਵਿੱਚ ਲਿਖਿਆ ਤੁਸੀਂ ਇੱਕ ਮਨ ਹੋਵੋ, ਇੱਕ ਬੋਲੀ ਨੂੰ ਬੋਲੋ, ਇੱਕ ਵਿਚਾਰ ਨੂੰ ਪੂਰਾ ਕਰੋ ਮੇਰੇ ਖੁਦਾਵੰਦ ਖੁਦਾ ਜੀ। ਇਹ ਤੁਹਾਡੇ ਦੁਆਰਾ ਹੋ ਸਕਦਾ, ਤੁਹਾਡੀ ਆਤਮਾ ਦੇ ਦੁਆਰਾ ਹੋ ਸਕਦਾ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ ਮੈਂ ਦੁਆ ਕਰਦੀ ਹਰ ਹਥਿਆਰ ਜਿਹੜਾ ਪੰਜਾਬ ਦੀਆਂ ਮਿਨਿਸਟਰੀ ਦੇ ਅਗੇਂਸਟ ਉੱਠ ਰਿਹਾ, ਸਗੋਂ ਕਿਤੇ ਵੀ ਮਸੀਹੀ ਕੌਮ ਦੇ ਅਗੇਂਸਟ ਬਣਿਆ ਆ, ਅੱਜ ਉਹ ਨਿਕੰਮਾ ਹੋ ਜਾਵੇ ਪ੍ਰਭੂ ਯਸੂ ਮਸੀਹ ਜੀ ਦੇ ਨਾਮ 'ਚ ਮੇਰੇ ਖੁਦਾਵੰਦ ਖੁਦਾ ਜੀ। ਮੈਂ ਪ੍ਰਾਰਥਨਾ ਕਰਦੀ ਜਿੱਥੇ ਜਿੱਥੇ ਵੀ ਸ਼ੋਭਾ ਯਾਤਰਾ ਨਿਕਲ ਰਹੀਆਂ ਆ ਮੇਰੇ ਪ੍ਰਭੂ, ਜਿਨ੍ਹਾਂ ਰਾਹਾਂ ਤੋਂ ਮਸੀਹੀ ਲੋਕ ਨਿਕਲ ਰਹੇ ਆ ਮੇਰੇ ਖੁਦਾਵੰਦ ਖੁਦਾ, ਹਰ ਦੁਰਘਟਨਾ ਨੂੰ ਅਸੀਂ ਕੈਂਸਲ ਕਰਦੇ ਪ੍ਰਭੂ ਯਸੂ ਮਸੀਹ ਜੀ ਦੇ ਨਾਮ ਦੇ ਵਿੱਚ। ਹਰੇਕ ਸ਼ੈਤਾਨੀ ਪਲਾਨ ਨੂੰ ਅਸੀਂ ਕੈਂਸਲ ਕਰਦੇ ਪ੍ਰਭੂ ਯਸੂ ਮਸੀਹ ਜੀ ਦੇ ਨਾਮ 'ਚ। ਹਰੇਕ ਈਵਲ ਟ੍ਰੈਪ ਜਿਹੜਾ ਸੰਗਤਾਂ ਦੇ ਰਾਹਾਂ ਦੇ ਵਿੱਚ ਵੈਰੀ ਨੇ ਵਿਛਾਇਆ ਆ, ਰੂਹ ਦੀ ਅੱਗ ਉਹਨੂੰ ਚੱਟ ਕਰ ਜਾਏ ਪ੍ਰਭੂ ਯਸੂ ਮਸੀਹ ਜੀ ਦੇ ਨਾਮ ਦੇ ਵਿੱਚ। ਰਾਹ ਪੱਧਰੇ ਹੋ ਜਾਣ, ਸਵਰਗਦੂਤ ਉੱਥੇ ਜਾਣ ਔਰ ਸਾਰੀਆਂ ਚੀਜ਼ਾਂ ਨੂੰ ਆਪਣੇ ਕੰਟਰੋਲ ਵਿੱਚ ਲੈ ਲੈਣ ਮੇਰੇ ਖੁਦਾਵੰਦ ਖੁਦਾ ਜੀ। ਉੱਥੇ ਇਨਵਿਜ਼ੀਬਲ ਤਰੀਕੇ ਦੇ ਨਾਲ ਮੇਰੇ ਪਿਤਾ ਪਰਮੇਸ਼ਵਰ ਹੈਵਨਲੀ ਪ੍ਰੋਟੈਕਸ਼ਨ ਉਹਨਾਂ ਲੋਕਾਂ ਨੂੰ ਪ੍ਰੋਟੈਕਟ ਕਰੇ ਮੇਰੇ ਪਿਤਾ ਪਰਮੇਸ਼ਵਰ ਜੀ। ਔਰ ਮੇਰੇ ਖੁਦਾਵੰਦ ਖੁਦਾ ਹਰ ਜਗ੍ਹਾ 'ਤੇ
ਜਿੰਨੀਆਂ ਵੀ ਸ਼ੋਭਾ ਯਾਤਰਾ ਹੋ ਰਹੀਆਂ ਮੇਰੇ ਪ੍ਰਭੂ ਸਭ ਸੁੱਖ ਸਲਾਮਤੀ ਦੇ ਨਾਲ ਪੂਰੀਆਂ ਹੋਣ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ ਜਿੱਥੇ ਜਿੱਥੇ ਵੀ ਕ੍ਰਿਸਮਸ ਸੈਲੀਬ੍ਰੇਟ ਕੀਤੀ ਜਾ ਰਹੀ ਆ ਮੇਰੇ ਪਿਤਾ ਪਰਮੇਸ਼ਵਰ, ਜੋ ਆਉਣ ਵਾਲੇ ਦਿਨਾਂ 'ਚ ਕੀਤੀ ਜਾਣੀ ਆ ਮੇਰੇ ਖੁਦਾਵੰਦ ਖੁਦਾ, ਹਰ ਜਗ੍ਹਾ 'ਤੇ ਮੇਰੇ ਪ੍ਰਭੂ ਸਾਰੀ ਇੱਜ਼ਤ ਮਹਿਮਾ ਜਲਾਲ ਤੁਹਾਨੂੰ ਮਿਲੇ ਮੇਰੇ ਪ੍ਰਭੂ। ਹਰ ਦੁਰਘਟਨਾ ਤੋਂ ਬਚਾ ਕੇ ਰੱਖਿਓ, ਹਰ ਸ਼ੈਤਾਨੀ ਪਲੈਨ ਤੋਂ ਬਚਾ ਕੇ ਰੱਖਿਓ, ਲੜਾਈਆਂ ਝਗੜਿਆਂ ਤੋਂ ਬਚਾ ਕੇ ਰੱਖਿਓ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ ਜੀ ਅਸੀਂ ਪ੍ਰਾਰਥਨਾ ਕਰਦੇ ਹਾਂ ਉਹ ਲੋਕ ਜਿਨ੍ਹਾਂ ਦੇ ਰਾਹੀਂ ਵੈਰੀ ਲੜਾਈਆਂ ਛੇੜਦਾ ਆ ਮੇਰੇ ਪਿਤਾ ਪਰਮੇਸ਼ਵਰ, ਉਹਨਾਂ ਲੋਕਾਂ ਨੂੰ ਬਲੈਸ ਕਰਿਓ, ਉਹਨਾਂ ਨੂੰ ਵਿਜ਼ਡਮ ਦਿਓ ਮੇਰੇ ਪ੍ਰਭੂ, ਉਹ ਵੈਰੀ ਦੀਆਂ ਚਾਲਾਂ ਨੂੰ ਸਮਝ ਜਾਣ ਅਤੇ ਬਚਾਏ ਜਾਣ ਮੇਰੇ ਖੁਦਾਵੰਦ ਖੁਦਾ ਜੀ। ਮੇਰੇ ਪਿਤਾ ਪਰਮੇਸ਼ਵਰ, ਵਚਨ 'ਚ ਲਿਖਿਆ ਜੇ ਕੋਈ ਤੁਹਾਨੂੰ ਗਾਲ ਦੇਵੇ ਤਾਂ ਤੁਸੀਂ ਉਹਨਾਂ ਨੂੰ ਆਸ਼ੀਸ਼ ਦਿਓ, ਜੇ ਕੋਈ ਤੁਹਾਡੇ ਵਿਰੋਧ ਆ ਤਾਂ ਤੁਸੀਂ ਉਹਨਾਂ ਲਈ ਦੁਆ ਕਰਿਓ ਮੇਰੇ ਖੁਦਾ ਜੀ। ਮੈਂ ਪ੍ਰਾਰਥਨਾ ਕਰਦੀ ਉਹਨਾਂ ਤਮਾਮ ਲੋਕਾਂ ਦੇ ਲਈ ਜਿਹੜੇ ਮਸੀਹੀ ਕੌਮ ਦੇ ਵਿਰੁੱਧ ਉੱਠਦੇ ਆ ਮੇਰੇ ਪਿਤਾ ਪਰਮੇਸ਼ਵਰ, ਉਹ ਸ਼ਾਂਤ ਕੀਤੇ ਜਾਣ, ਉਹਨਾਂ ਦੇ ਮਨਾਂ ਦੇ ਅੰਦਰ ਸ਼ਾਂਤੀ ਆਏ, ਉਹ ਸੱਚਾਈ ਨੂੰ ਜਾਣਨ ਅਤੇ ਸੱਚਾਈ ਉਹਨਾਂ ਨੂੰ ਆਜ਼ਾਦ ਕਰੇ ਮੇਰੇ ਖੁਦਾਵੰਦ ਖੁਦਾ ਜੀ। ਉਹਨਾਂ ਨੂੰ ਵੀ ਹਰ ਕਿਸੇ ਤਰ੍ਹਾਂ ਦੀ ਦੁਰਘਟਨਾ ਤੋਂ ਬਚਾ ਕੇ ਰੱਖਿਓ, ਹਰ ਤਰ੍ਹਾਂ ਦੀ ਨਾਸ਼ ਕਰਨ ਵਾਲੀ ਚੀਜ਼ ਤੋਂ ਬਚਾ ਕੇ ਰੱਖਿਓ, ਤੁਹਾਡਾ ਕਿਰਪਾ ਵਾਲਾ ਹੱਥ ਉਹਨਾਂ ਨੂੰ ਸੰਭਾਲੇ ਮੇਰੇ ਪ੍ਰਭੂ, ਉਹ ਵੀ ਤੁਹਾਡੇ ਹੱਥਾਂ ਦੀ ਰਚਨਾ ਆ ਮੇਰੇ ਪ੍ਰਭੂ ਜੀ। ਔਰ ਅਸੀਂ ਦਿਲ ਦੀ ਗਹਿਰਾਈ ਤੋਂ ਮੇਰੇ ਪ੍ਰਭੂ ਜੀ ਅਸੀਂ ਹਰ ਤਰ੍ਹਾਂ ਦੇ ਉਹ ਵਿਰੋਧ ਜਿਹੜਾ ਉਹਨਾਂ ਨੇ ਕੀਤਾ ਅਸੀਂ ਉਹਦੇ ਲਈ ਉਹਨਾਂ ਨੂੰ ਮਾਫ਼ ਕਰਦੇ ਹਾਂ ਮੇਰੇ ਪਿਤਾ ਪਰਮੇਸ਼ਵਰ, ਕਿਉਂਕਿ ਤੁਸੀਂ ਸਾਨੂੰ ਸਿਖਾਉਂਦੇ ਹਾਂ। ਔਰ ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ ਹੇ ਪਿਤਾ ਇਹਨਾਂ ਨੂੰ ਮਾਫ਼ ਕਰ, ਇਹ ਨਹੀਂ ਜਾਣਦੇ ਕੀ ਕਰਦੇ ਆ। ਸੱਚਮੁੱਚ ਮੇਰੇ ਪਿਤਾ ਪਰਮੇਸ਼ਵਰ ਇਹ ਲੋਕ ਨਹੀਂ ਜਾਣਦੇ ਕੀ ਕਰਦੇ ਆ ਖੁਦਾਵੰਦ ਖੁਦਾ ਜੀ, ਪਰ ਅਸੀਂ ਪ੍ਰਾਰਥਨਾ ਕਰਦੇ ਤੁਸੀਂ ਇਹਨਾਂ ਦੇ ਮਨ ਦੀਆਂ ਅੱਖਾਂ ਨੂੰ ਚਾਨਣ ਬਖਸ਼ੋ ਮੇਰੇ ਪ੍ਰਭੂ ਜੀ। ਪ੍ਰਭੂ ਜੀ ਮੈਂ ਦੁਆ ਕਰਦੀ ਅੱਜ ਜਿੰਨੇ ਵੀ ਇਸ ਪ੍ਰਾਰਥਨਾ ਨੂੰ ਕਰ ਰਹੇ ਆ ਸੁਣ ਰਹੇ ਆ ਉਹਨਾਂ ਦੇ ਜੀਵਨ ਦੇ ਵਿੱਚ, ਉਹਨਾਂ ਦੇ ਘਰਾਂ ਦੇ ਵਿੱਚ, ਉਹਨਾਂ ਦੇ ਬਾਲ ਬੱਚਿਆਂ ਦੇ ਜੀਵਨ ਦੇ ਵਿੱਚ ਸੁੱਖ ਸ਼ਾਂਤੀ ਆਏ ਮੇਰੇ ਪ੍ਰਭੂ ਜੀ। ਮੇਰੇ ਪਿਤਾ ਪਰਮੇਸ਼ਵਰ ਜੀ ਉਹਨਾਂ ਦੇ ਘਰਾਂ ਨੂੰ ਪ੍ਰੇਮ ਦੇ ਨਾਲ ਭਰਨਾ ਮੇਰੇ ਪਿਤਾ ਪਰਮੇਸ਼ਵਰ, ਉਹਨਾਂ ਦੇ ਘਰਾਂ ਨੂੰ ਹਰ ਚੰਗੀ ਚੀਜ਼ ਦੇ ਨਾਲ ਭਰਨਾ, ਬਲੈਸ ਕਰਨਾ ਮੇਰੇ ਪਿਤਾ ਪਰਮੇਸ਼ਵਰ। ਇਹਨਾਂ ਦੇ ਘਰਾਂ 'ਚੋਂ ਹਰ ਤਰ੍ਹਾਂ ਦੀਆਂ ਬਿਮਾਰੀਆਂ ਜਾਂਦੀਆਂ ਰਹਿਣ ਮੇਰੇ ਪ੍ਰਭੂ, ਹਰ ਤਰ੍ਹਾਂ ਦੇ ਦੁੱਖ ਅਤੇ ਕਸ਼ਟ ਜਾਂਦੇ ਰਹਿਣ, ਜਿਨ੍ਹਾਂ ਮਨਾਂ ਦੇ ਉੱਤੇ ਉਦਾਸੀ ਨੇ ਕਬਜ਼ਾ ਕੀਤਾ ਉਹ ਉਦਾਸੀ ਜਾਏ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਪਿਤਾ ਪਰਮੇਸ਼ਵਰ ਅੱਜ ਖੁਸ਼ੀ ਇਹਨਾਂ ਦੇ ਦਿਲਾਂ ਦੇ ਉੱਤੇ ਕਬਜ਼ਾ ਕਰੇ ਖੁਦਾਵੰਦ ਖੁਦਾ, ਜਿੱਦਾਂ ਤੁਹਾਡੇ ਆਤਮਾ ਨੇ ਕੱਲ੍ਹ ਸਾਨੂੰ ਵਰਡ ਦਿੱਤਾ ਸੰਡੇ ਸਰਵਿਸ ਦੇ ਵਿੱਚ ਕਿ ਇਹ ਵਾਲਾ ਵੀਕ ਜਿਹੜਾ ਆ ਸਾਡੀ ਖੁਸ਼ੀ ਦਾ ਹਫ਼ਤਾ ਆ, ਔਰ ਸੱਚਮੁੱਚ ਇਸ ਹਫ਼ਤੇ ਦੇ ਵਿੱਚ ਐਵਰੀ ਡੇ ਸਾਨੂੰ ਗੁੱਡ ਨਿਊਜ਼ ਮਿਲ ਰਹੀਆਂ ਆ, ਅਸੀਂ ਉਹਨਾਂ ਤਮਾਮ ਗੁੱਡ ਨਿਊਜ਼ ਦੇ ਲਈ ਐਕਸਾਈਟਡ ਆ ਮੇਰੇ ਪਿਤਾ ਪਰਮੇਸ਼ਵਰ। ਅਸੀਂ ਉਹਨਾਂ ਨੂੰ ਰਿਸੀਵ ਕਰਦੇ ਹਾਂ, ਵੈਲਕਮ ਕਰਦੇ ਸਾਡੀ ਲਾਈਫ ਦੇ ਵਿੱਚ, ਔਰ ਸੱਚਮੁੱਚ ਮੇਰੇ ਪ੍ਰਭੂ ਜੀ ਉਹ ਗੁੱਡ ਨਿਊਜ਼ ਸਾਡੀਆਂ ਟੈਸਟੀਮਨੀਜ਼ ਆ ਮੇਰੇ ਪਿਤਾ ਪਰਮੇਸ਼ਵਰ ਜੀ। ਸੱਚਮੁੱਚ ਸਾਨੂੰ ਬਹੁਤ ਚੰਗੀਆਂ ਚੀਜ਼ਾਂ ਤੁਸੀਂ ਦੇ ਰਹੇ ਹਾਂ ਮੇਰੇ ਪਿਤਾ ਪਰਮੇਸ਼ਵਰ, ਅਸੀਂ ਬੜੇ ਹੀ ਸ਼ੁਕਰਗੁਜ਼ਾਰ ਹਾਂ। ਆਓ ਮੇਰੇ ਪ੍ਰਭੂ ਸਾਡੇ ਇੱਕ ਇੱਕ ਦੇ ਸਿਰ ਉੱਤੇ ਆਪਣਾ ਕਿਰਪਾ ਵਾਲਾ ਹੱਥ ਰੱਖੋ ਮੇਰੇ ਪਿਤਾ ਪਰਮੇਸ਼ਵਰ, ਸਾਨੂੰ ਆਪਣੇ ਮਸਾਂ ਨਾਲ ਭਰ ਦਿਓ ਮੇਰੇ ਪ੍ਰਭੂ ਜੀ, ਸਾਨੂੰ ਆਪਣੇ ਆਤਮਾ ਦੀ ਅਗਵਾਈ ਵਿੱਚ ਚਲਾਓ, ਆਪਣੇ ਖੰਭਾਂ ਹੇਠ ਸਾਨੂੰ ਸੰਭਾਲ ਕੇ ਰੱਖੋ ਮੇਰੇ ਪਿਤਾ ਪਰਮੇਸ਼ਵਰ, ਆਪਣੇ ਬਲ, ਜ਼ੋਰ, ਹਿੰਮਤ, ਦਲੇਰੀ ਦੇ ਨਾਲ ਸਾਨੂੰ ਭਰ ਦਿਓ ਮੇਰੇ ਪਿਤਾ ਪਰਮੇਸ਼ਵਰ। ਅੱਜ ਦੇ ਦਿਨ ਵਿੱਚ ਕਿੱਦਾਂ ਅਸੀਂ ਅੱਗੇ ਵਧਣਾ ਹੈ ਮੇਰੇ ਪ੍ਰਭੂ, ਤੁਹਾਡਾ ਆਤਮਾ ਸਾਡੀ ਅਗਵਾਈ ਕਰੇ ਮੇਰੇ ਪਿਤਾ ਪਰਮੇਸ਼ਵਰ, ਅਸੀਂ ਆਪਣੇ ਆਖਰੀ ਸਾਹਾਂ ਤੱਕ ਤੁਹਾਡੇ ਨਾਲ ਵਫ਼ਾਦਾਰੀ ਦੇ ਵਿੱਚ ਚੱਲ ਸਕੀਏ ਮੇਰੇ ਪਿਤਾ ਪਰਮੇਸ਼ਵਰ ਜੀ। ਸਾਨੂੰ ਬਲੈਸ ਕਰੋ, ਸਾਡੀ ਬੇਨਤੀ ਨੂੰ ਸੁਣੋ, ਇਹ ਸਾਰੀ ਪ੍ਰਾਰਥਨਾ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਜੀ ਦੇ ਕੋਲੋਂ ਪ੍ਰਭੂ ਯਿਸੂ ਮਸੀਹ ਜੀ ਦੇ ਜ਼ਿੰਦਾ ਨਾਮ 'ਚ ਸਾਰੇ ਮਿਲ ਕੇ ਮੰਗਦੇ ਹਾਂ। ਆਮੇਨ, ਆਮੇਨ।